अमनासकत कर सिफत तुम्हारी आप दे हो तुम कथा सुधारी वाहिगुरु जी दोहरा को पट उपजो जगत में सब यो करत विचार सेव सिख वाहन गण सहित आए रन रिस तार को पट उपजो जगत में वाहिगुरु जी का खालसा वाहिगुरु जी की फतेह। परम सम्मान योग गुरु की साजी नवाजी होई गुरु खालसा साध संगत जीओ आप जी अत्यंत वडभागे हो गुरु पातशाह जी पावन पवित्र हजूरी विखे संध्या दे दीवाना दीयां हाजरियां भर के अपने मनुखा जीवन दीयां कीमती घड़ियां गुरु लेखे जा रहे हो। अमृतमयी गुरु की बाणी सोधा रहरा साहब जी दे पाठ सत्कार योग सिंह साहब ज्ञानी भुपिंदर सिंह जी नूं सरवण कीते हन उपरंत सत्कार योग भाई गुरदास सिंह जी दे जथे पासों अमृतमयी गुरु की बाणी दे कीर्तन दा आनंद माणिया है। आओ हुण महाराज साहब जी दे चरणा विच सुरती जोड़िए करगी दर पिता बाजां वाले प्रीतम सच्चे पातशाह दशमेश पिता जी दी बाणी खड़ग सिंह युद्ध की कथा आपां सरवण कर रहे हां। भगवान कृष्ण जी दे नाल जरासंध दल युद्ध करन लई आया तां ते भूपत को मित्र एक खड़ग सिंह ते नाम पैरे समर समुंदर बो महारथी बल धाम। खड़ग सिंह जरासंध दा मित्र सी जिन्हें जंग दे कई समुंदर तरे सन यानी जंग दे समुंदर दा तारू महाबली खड़ग सिंह हर मैदान च फतेह पाण वाला योधा सी। कृष्ण जी दियां सारियां ही फौजां नूं मैदाने जंग च भाजड़ां पा दियां बड़े बड़े योधे बड़े बड़े सूरमे रथी महारथी सने फौजां ने खपा दित्ते। आखिर भगवान कृष्ण जी ने राक्षस अस्त्र इंद्र अस्त्र और वरण अस्त्र ये सारे चलाए। जदों इंद्र अस्त्र चलाया तो सारे देवते इंद्र की सेना लैके युद्ध करन आ गए। खड़ग सिंह ने जंग च वो भी पछाड़ दिते मार दिते भजा दिते। फिर राक्ष भेजे अबर राक्ष अते क्रूर राक्ष क्रूर कर्मा राक्ष वो भी भजा दिते। फिर कृष्ण जी ने वरण अस्त्र जल का जिहड़ा अस्त्र है वह छड़िया सारियां नदियां सारे दरिया सारे समुंदर मैदाने जंग विच युद्ध करन लई आए वह भी खड़ग सिंह ने मार के भजा दिते। यानी जिहड़े उन्हां देवतियां दी जिहड़े समुंदर नदियां आदिक वरण देवते दी शक्तियां हन इत्थे शक्तियां का जिक्र आ रहा जो गुप्त पावर हैं ਉਹ ਗੁਪਤ ਪਾਵਰਾਂ ਪ੍ਰਗਟ ਹੋ ਕੇ ਆ ਜਾਂਦੀਆਂ ਹਨ ਉਹ ਵੀ ਮੈਦਾਨੀ ਜੰਗ ਖੜਗ ਸਿੰਘ ਦੇ ਸਾਹਮਣੇ ਨਹੀਂ ਠਹਿਰ ਸਕੀਆਂ। ਹੁਣ ਫਿਰ ਕ੍ਰਿਸ਼ਨ ਜੀ ਨੇ ਸ਼ਿਵਜੀ ਮਹਾਰਾਜ ਦਾ ਰੁਦਰ ਅਸਤਰ ਛੱਡਿਆ ਹੈ ਜਿਹਦੀ ਤਾਬਿਆ ਵਿੱਚ ਸ਼ਿਵਜੀ ਆਦਿਕ ਉਹਦੇ ਸਾਰਾ ਗਣਾ ਸਹਿਤ ਦਲ ਆ ਗਿਆ ਹੈ ਔਰ ਗਣੇਸ਼ ਸਵਾਮੀ ਕਾਰਤਕ ਸ਼ਿਵਜੀ ਦੇ ਪੁੱਤਰ ਹਨ महाबली महारथी महायोधे हैं ते गणेश ते कारतक शिवजी अते उहदे जिन्ने गण ने उह सोचा सोचदे होए बड़ी टौर दे नाल तुरे आउंदे हैं। कहिंदे कृष्ण जी नूं इन्ना कि जरूरी काम पै गया भी जिहड़ा सानूं बुला लिया साडी लड़ाई लोड़ तां उदों पैंदी है भी जदों कोई जंग जितदा जितिया ना जांदा होवे तां सानूं बुलांदे। इहदा मतलब काम कोई वड्डा ही है तां ही बुलाया। पता नहीं है खड़ग सिंह की चीज है चलो देखदे आं उहनूं। इदां सोच के इह सारे मैदाने जंग च आ पहुंचे हन। उह कथा श्री गुरु गोबिंद सिंह जी महाराज दसवें पातशाह लिख रहे ने। सरवण करिए प्रेम दे नाथ की सतनाम
ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਦੋਹਰਾ ਕੋ ਪਟ ਉਪਜਿਓ ਜਗਤ ਮੈਂ ਕਹਿੰਦੇ ਸ਼ਿਵ ਜੀ ਅਤੇ ਉਹਦਾ ਪਰਿਵਾਰ ਗਣੇਸ਼ ਤੇ ਸਵਾਮੀ ਕਾਲ ਤੱਕ ਆਪਸ ਚ ਗੱਲਾਂ ਕਰਦੇ ਨੇ ਕਹਿੰਦੇ ਇਹੋ ਜਿਹਾ ਕਿਹੜਾ ਯੋਧਾ ਪੈਦਾ ਹੋ ਗਿਆ ਸੰਸਾਰ ਵਿੱਚ ਸਭ ਯਾਂ ਕਰਤ ਵਿਚਾਰ ਸਾਰੇ ਯੋਧੇ ਸ਼ਿਵ ਜੀ ਦੇ ਇਸ ਤਰ੍ਹਾਂ ਵਿਚਾਰ ਕਰ ਰਹੇ ਨੇ ਸੇਵ ਸਿੱਖ ਵਾਹਨ ਗਨ ਸਹਿਤ ਸ਼ਿਵ ਜੀ ਉਹਦਾ ਜੋ ਪੁੱਤਰ ਸਵਾਮੀ ਕਾਰਤਕ ਹੈ ਜੋ ਸਿੱਖ ਮੋਰ ਦੀ ਸਵਾਰੀ ਕਰਦਾ ਹੈ ਸਿੱਖੀ ਵਾਹਨ ਦਾ ਮਤਲਬ ਹੁੰਦਾ ਹੈ ਜਿਹੜਾ ਮੋਰ ਦੀ ਸਵਾਰੀ ਕਰਦਾ ਹੋਵੇ ਜਿਹਦਾ ਵਾਹਨ ਮੋਰ ਹੋਵੇ ਅਤੇ ਗਣੇਸ਼ ਇਹ ਸਾਰੇ ਆ ਰਹੇ ਨੇ ਜੰਗ ਕਰਨ ਵਾਸਤੇ ਆਏ ਰਣ ਰਿਸ ਧਾਰ ਇਹ ਮੈਦਾਨੇ ਜੰਗ ਵਿੱਚ ਆ ਗਏ ਨੇ ਦੁਨੀਆਂ ਦੇ ਸਭ ਤੋਂ ਸ੍ਰੇਸ਼ਟ ਯੋਧੇ ਹਨ ਪ੍ਰਲੈ ਕਾਲ ਕਰਤਾ ਜਹੀ ਜਿੱਥੇ ਅੱਗੇ ਖੜਗ ਸਿੰਘ ਖੜਾ ਹੈ ਪ੍ਰਲੈ ਕਾਲ ਕਰਤਾ ਮਹਾਰਾਜ ਨੇ ਖੜਗ ਸਿੰਘ ਦਾ ਨਾਮ ਇੱਥੇ ਪ੍ਰਲੈ ਕਾਲ ਕਰਤਾ ਕਹਿੰਦੇ ਇਹੋ ਜਿਹਾ ਯੋਧਾ ਜਿਹੜਾ ਪਰਲੋ ਲਿਆ ਦੇਣ ਵਾਲਾ ਖੜਗ ਸਿੰਘ ਪਰਲੋ ਲਿਆਉਣ ਵਾਲਾ ਜਿੱਥੇ ਖੜਾ ਹੈ ਇਹ ਸ਼ਿਵ ਜੀ ਅਤੇ ਸ਼ਿਵ ਜੀ ਦੀ ਫੈਮਿਲੀ ਸਾਰੀ ਉੱਥੇ ਆ ਗਈ ਹੈ ਦੌੜ ਕੇ ਰਣ ਨਿਹਾਰ ਮਨ ਮੈਂ ਕਹਿਓ ਜਦੋਂ ਅੱਗੇ ਵੇਖਿਆ ਮੈਦਾਨੇ ਜੰਗ ਦਾ ਹਾਲ ਹਜ਼ਾਰਾਂ ਹਾਥੀ ਮਰੇ ਪਏ ਹਜ਼ਾਰਾਂ ਘੋੜੇ ਮਰੇ ਪਏ ਹਜ਼ਾਰਾਂ ਰੱਥ ਟੁੱਟੇ ਪਏ ਖਿਲਾਰਾ ਪਿਆ ਲਾਸ਼ਾਂ ਦੇ ਢੇਰ ਲੱਗੇ ਪਏ ਲਹੂ ਦੀਆਂ ਨਦੀਆਂ ਵਗ ਰਹੀਆਂ ਤੇ ਮੁਰਦਿਆਂ ਦਾ ਮਾਸ ਗਿੱਧਾਂ ਖਾ ਰਹੀਆਂ ਨੇ ਇਹਨਾਂ ਦੇ ਕਾਵਾਂ ਨੇ ਕਾਵਾਂ ਰੌਲੀ ਪਾਈ ਹੋਈ ਹੈ ਕੁੱਤੇ ਭੌਂਕਦੇ ਗਿੱਦੜ ਕੂਕਦੇ ਲਾਸ਼ਾਂ ਨੂੰ ਘੜੀਸਦੇ ਫਿਰਦੇ ਨੇ ਉਹ ਜਿਹੜਾ ਜੰਗ ਦਾ ਦਾਰੁਣ ਭਿਆਨਕ ਸੀਨ ਵੇਖਿਆ ਹੈ ਇਹ ਚਿੰਤਾ ਕੀ ਠਾਉਰ ਸਾਰੇ ਕਹਿਣ ਲੱਗੇ ਇੱਥੇ ਵਾਕਈ ਚਿੰਤਾ ਦੀ ਗੱਲ ਹੈ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਤਾਂ ਹੀ ਸਾਨੂੰ ਯਾਦ ਕੀਤਾ ਕ੍ਰਿਸ਼ਨ ਜੀ ਨੇ ਕਿਉਂਕਿ ਇਹ ਲੜਾਈ ਇਹਨਾਂ ਕੋਲੋਂ ਜਿੱਤੀ ਨਹੀਂ ਸੀ ਜਾਣੀ ਸਾਡੇ ਤੋਂ ਬਿਨਾ ਦੋਹਰਾ ਗਣ ਗਣੇਸ਼ ਸ਼ਿਵ ਖੱਟ ਬਦਨਾ ਕਹਿੰਦੇ ਸਾਰੇ ਗਣੇਸ਼ ਦੇ ਗਣ ਤੇ ਸ਼ਿਵ ਜੀ ਅਤੇ ਛੇ ਮੂੰਹ ਵਾਲਾ ਸਵਾਮੀ ਕਾਰਤਕ ਸਤਸੰਗ ਜੀ ਸਵਾਮੀ ਕਾਰਤਕ ਨੂੰ ਦੇਵਤਿਆਂ ਦਾ ਸੈਨਾਪਤੀ ਮੰਨਿਆ ਜਾਂਦਾ ਕਹਿੰਦੇ ਉਸ ਤੋਂ ਵੱਡਾ ਦੁਨੀਆਂ ਦੇ ਕੋਈ ਜਨਰਲ ਕਰਨਲ ਸੈਨਾਪਤੀ ਹੈ ਨਹੀਂ ਉਹ ਗੁਪਤ ਮੰਡਲ ਦੇ ਵਿੱਚ ਉਹਦੀ ਮਾਨਤਾ ਜਿਹੜੇ ਵੱਡੇ ਵੱਡੇ ਜਨਰਲ ਕਰਨਲ ਨੇ ਫੌਜ ਦੇ ਜਰਨੈਲ ਉਹ ਪੁਰਾਤਨ ਸਮੇਂ ਚ ਸੈਨਾਪਤੀ ਆਪਣੇ ਦੇਵਤੇ ਸਵਾਮੀ ਕਾਰਤਕ ਨੂੰ ਯਾਦ ਕਰਿਆ ਕਰਦੇ ਸੀ ਸੋ ਖੱਟ ਬਦਨ ਛੇ ਉਹਦੇ ਮੂੰਹ ਨੇ ਤੇ ਉਹਦਾ ਨਾਮ ਸਵਾਮੀ ਕਾਰਤਕ ਹੈ ਉਹ ਜਦੋਂ ਮੈਦਾਨੇ ਜੰਗ ਚ ਆ ਜਾਂਦਾ ਉਹ ਵੀ ਪਰਲੋ ਲਿਆ ਦਿੰਦਾ ਗਣੇਸ਼ ਬੜਾ ਯੋਧਾ ਹੈ ਉਹ ਵੀ ਜਦੋਂ ਜੰਗ ਦੇ ਮੈਦਾਨ ਚ ਆ ਜਾਂਦਾ ਉਹ ਵੀ ਪਰਲੋ ਲਿਆ ਦਿੰਦਾ ਸ਼ਿਵ ਜੀ ਤਾਂ ਉਹਨਾਂ ਦਾ ਪਿਓ ਹੈ ਉਹਦਾ ਮਹਾਬਲੀ ਯੋਧਾ ਮੰਨਿਆ ਮੌਤ ਦਾ ਦੇਵਤਾ ਮੰਨਿਆ ਗਿਆ ਪਰਲੋ ਕਾਲ ਕਰਨ ਵਾਲਾ ਮੰਨਿਆ ਗਿਆ ਬਾਣੀ ਚਾਹੁੰਦਾ ਨਾ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ ਉਹ ਜਿਹੜਾ ਸ਼ਿਵ ਜੀ ਹੈ ਉਹਨੂੰ ਲੈ ਕਰਨ ਦੀ ਬਾਣ ਆਦਤ ਹੈ ਉਹਦਾ ਸਾਰੀ ਦੁਨੀਆਂ ਨੂੰ ਸਮਾਪਤ ਕਰ ਦਿੰਦਾ ਉਹਦੀ ਡਿਊਟੀ ਹੈ ਮੌਤ ਦਾ ਦੇਵਤਾ ਹੈ ਉਹ ਵੀ ਖੁਦ ਮੈਦਾਨੇ ਜੰਗ ਚ ਆ ਗਿਆ ਤੇ ਇਸ ਨਜ਼ਾਰੇ ਨੂੰ ਦੇਖ ਰਹੇ ਹਨ ਦੇਖੇ ਨੈਣ ਨਿਹਾਰ ਅੱਖਾਂ ਖੋਲ ਕੇ ਦੇਖਦੇ ਨੇ ਜੰਗ ਦੇ ਮੈਦਾਨ ਵੱਲ ਸੋਰ ਇਸ ਭੂਪਤ ਯੁੱਧ ਹਿੱਤ ਕਹਿੰਦੇ ਅੱਗੋਂ ਖੜਗ ਸਿੰਘ ਨੇ ਵੇਖ ਲਿਆ ਵੀ ਸ਼ਿਵ ਜੀ ਆ ਗਿਆ ਸ਼ਿਵ ਜੀ ਦੇ ਪੁੱਤਰ ਆ ਗਏ ਨੇ ਗਣੇਸ਼ ਤੇ ਸਵਾਮੀ ਕਾਰਤਕ ਆ ਗਏ ਨੇ ਗੁੱਸਾ ਖਾ ਕੇ ਖੜਗ ਸਿੰਘ ਨੇ ਯੁੱਧ ਵਾਸਤੇ ਆਪ ਹਕਾਰ ਸ਼ਿਵ ਜੀ ਅਤੇ ਉਹਦੇ ਪੁੱਤਰਾਂ ਨੂੰ ਬੁਲਾ ਰਿਹਾ ਆ ਜਾਓ ਤੁਸੀਂ ਵੀ ਆ ਜਾਓ ਹਾਂਜੀ ਸਵਈਆ ਅਰੇ ਸ਼ਿਵ ਆਜ ਅਯੋਧਨ ਮੈਂ ਤੇ ਖੜਗ ਸਿੰਘ ਬੋਲਿਆ ਹੇ ਸ਼ਿਵ ਜੀ ਅੱਜ ਜੰਗ ਦੇ ਮੈਦਾਨ ਚ ਤੇਰੇ ਨਾਲ ਦੋ ਦੋ ਹੱਥ ਕਰਨੇ ਪੈਣੇ ਹਾਂਜੀ ਲੜ ਲੈ ਹੰਸੋ ਕਰ ਲੈ ਬਰ ਜੇ ਤੋ ਲੜਦਾ ਫਿਰ ਸਾਡੇ ਨਾਲ ਜਿੰਨਾ ਕੁ ਤੇਰੇ ਚ ਬਲ ਹੈ ਜਿੰਨਾ ਕੁ ਤੇਰੇ ਚ ਜ਼ੋਰ ਹੈ ਅੱਜ ਦਿਖਾ ਰਿਹਾ ਤੇਰੇ ਮਨ ਚ ਕਿਸੇ ਅਰਮਾਨ ਨਾ ਕੋਈ ਬਾਕੀ ਰਹਿ ਜਾਵੇ ਹਾਂਜੀ ਐ ਰੇ ਗਣੇਸ਼ ਲਰੇ ਹਮਰੇ ਸੰਗ ਓਏ ਗਣੇਸ਼ ਓਏ ਐ ਰੇ ਇਹ ਬੋਲੀ ਥੋੜੀ ਜਿਹੀ ਰੁੱਖੀ ਬੋਲੀ ਹੈ ਕਿਸੇ ਨੂੰ ਰੇ ਕਰਕੇ ਬੋਲਣਾ ਓਏ ਕਰਕੇ ਬੋਲਣਾ ਤੇ ਏਦਾਂ ਬੋਲਿਆ ਖੜਗ ਸਿੰਘ ਓਏ ਗਣੇਸ਼ ਤੂੰ ਸਾਡੇ ਨਾਲ ਲੜਨਾ ਹੈ ਤੂੰ ਸਾਡਾ ਮੁਕਾਬਲਾ ਕਰੇਗਾ
मेरा मुकाबला करेगा। हां जी है तुम्हारे तन मैं बल एतो है तेरे जिंदी जान तेरे जिंदी ताकत है भी तू मेरे नाल लड़ लेगा। हां जी क्यों रे खड़ाना ना तू गर्भ है ओए छे मुआ वाले ओए स्वामी का अर्थ तू बड़ा हंकार करदा भी मैं बड़ा जोधा हां। हां जी मर है अब ही एक बाण लगे तो मेरा एक तीर नहीं तो इथों सिया जान मर है अब ही हुने मरे जाएगा जो एक तीर लगेगा मेरा तेन। हां जी काहे को जूझ मरो रन में तो क्यों मरन आ गए मेरे हथों तुहाडी तुहानु जिंदगी जीण दा चाह नहीं है तुहानु जीण दा शौक नहीं है क्यों मौत दे मुंह च पैंदे हो। अब लो ना गयो कछ जिया मह चेतो अजे कुछ नहीं बिगड़िया अजे कुछ नहीं बिगड़िया वापस चले जाओ मैं तुहानु कुछ नहीं कहिंदा पर जे तुसी मेरे नाल छेड़ छेड़ लई ते फिर थोड़ी खैर कोई नहीं कहता। हां जी शिव जू बात खड़ गए ससो ए सुन के शिव जी खड़ग सिंह नु कहन लगे सवैया बोल उठे हो रिस कह शिव जू गुस्सा खा के शिव जी बोले अरे क्यों सुन तू गर बात है ए तो ओए खड़ग सिंह तू क्यों इना अहंकार करदा क्यों कहना इना मान करदा अपने आप ते ए तन सिंह जिन रार मंडो एने योधिया नाल तू युद्ध ना कर इन मेरे परिवार के सूरमिया के हाथ नहीं तू वेखे मेरा तरसूल नहीं तू वेख्या तू गणेश का गदा नहीं सहारना तू स्वामी कार्तिक की तेग का वार नहीं झलना तू इन इन्ने वे योध्या ना ललकार ना मकार। अब ही लख है हम मैं बल जीतो साढ़े बल बारे पुछदा ना हूने तेन पता लग जाएगा भी मेरे च कि ताकत है तू मेरा वार नहीं झल सकना जो तुम मैं अत पाओ रख है खड़ग सिंह जिन्ना के तेरे च बल है अब ढील कहा तन बान हले तो ओ फिर देर क्यों लाई है लबखा अपना जोर चुक तीर कमान कर मेरे नाल मुकाबला। हां जी जे जे तो है दीर गात तिहारो खड़ग सिंह जिन्ना के तेरा वड्डा शरीर है बली शरीर है बंदन सो कर हो लहो ते तो मैं शिव जी कहने मैं अपने तीर हौला कर देंगा तेरा भार शिव जी ने अगो ललकारे का जवाब दिता कहना तेरा जरा भार है ना मैं हौला करांगा तीर मार के। हां जी खड़गेस बाच शिव सो हां शिव जी महाराज नु अगो फिर खड़ग सिंह फिर जवाब दिता। हां जी सवैया क्यों शिव मान करे इतनो ओ शिव जी तू क्यों इना हंकार करदा है क्यों मान करदा है भज है तब ही जब मार मचेगी भज जाएगा जदो मार मचेगी भज है तब ही भज जाएगा उदो तो जो मार मचेगी ना तेरे तो पहला बड़े बड़े भज गए ने हुण तेरी वारी है भजन दी कहिंदा एक ही बाण लगे कप ज्यों जदो मेरा एक भी एक तीर चलेगा ना मेरे एको तीर दे नाल सिगरी तुम्हारी अब सैन नचेगी तेरी सैन उल्ट पूछियां मारेगी जिवें बांदर नचदे कप कहंदे ने बांदर नूं जिवें बांदर नचदे है ना मदारी दे डंडे अगे बांदर डांस करदे है एदा मेरे तीर अगे तुसी नचना है सारिया ने कहंदा हुणे ही वेख लिया जी। हां जी भूत पिशाचन की तुजनी आ जिहड़ी भूतां प्रेतां दी तू फौज लै के आया मेरी एक चपेड़ नहीं सहणी इहनां ने मर है रन में नहीं नैक बचेगी ये सारी फौज हुणे मार सुटांगा इना च कोई बचेगा नहीं मेरे सामने तेरे ही श्रवण तो सो सुने आज ओ शिव जी तेरे लहू दे नाल तेरे खून दे नाल अज तरा इह आलन वेखद चेगी अज धरती लाल हो जाएगी तेरे लहू दे नाल तेरे परिवार दे लहू नाल तेरे पुत्रां दे खून नाल तेरे गणा दे खून नाल तेरे भूतां प्रेतां जिन्ना बतालां दे खून नाल ए धरती लाल सुई हो जाएगी ओट कछंद शिवियों सुन के धन बाण लियो ए सुन के शिव जी ने अपना धनुष बाण मोढ़ियों लाया कस कान परमान लो छाट दियो और कन्ना दा ही खिंच के तीर मारिया नृप के मुख लाग विराज रहयो कहंदे जा के खड़ग सिंह दे मुंह विच तीर वजा ਇਉਂ ਸੋਭਾ ਪਾ ਰਿਹਾ ਹੈ ਠੱਗ ਰਾਜ ਮਾਨੋ ਇਹ ਰਾਜ ਗਹਿਓ ਕਹਿੰਦੇ ਮਾਨੋ ਗਰੜ ਦੇ ਮੂੰਹ ਚ ਸੱਪ ਫਸਿਆ ਹੋ ਤੀਰ ਸੱਪ ਹੈ ਤੇ ਖੜਗ ਸਿੰਘ ਗਰੜ ਹੈ
ਉਹਦੇ ਮੂੰਹ ਚ ਤੀਰ ਉਹਨੇ ਦੰਦਾਂ ਵਿੱਚ ਹੀ ਰੋਕ ਲਿਆ ਕਹਿੰਦੇ ਹਾਂਜੀ ਬਰਛੀ ਤਬ ਭੂਪ ਚਲਾਏ ਦਈ ਤੇ ਫਿਰ ਆਪਣੇ ਹੱਥ ਵਿੱਚ ਬਰਛੀ ਲੈ ਕੇ ਖੜਗ ਸਿੰਘ ਨੇ ਸ਼ਿਵ ਜੀ ਵੱਲ ਛੱਡੀ ਹੈ ਸ਼ਿਵ ਕੇ ਉਰ ਮੈਂ ਲਗ ਕਰਾਂਤ ਭਈ ਉਹ ਜਾ ਕੇ ਸ਼ਿਵ ਦੀ ਛਾਤੀ ਦੇ ਵਿੱਚ ਵੱਜੀ ਹੈ ਉਪਮਾ ਕਬ ਨੇ ਇਹ ਭਾਂਤ ਕਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਕਵੀਰਾਜ ਇਉਂ ਉਪਮਾ ਦਿੰਦੇ ਨੇ ਰੱਬ ਕੀ ਕਿਰਨਾਂ ਕੰਜ ਪੈ ਮੰਡ ਰਹੀ ਕਹਿੰਦੇ ਉਹ ਬਰਛੀ ਇੰਜ ਹੈ ਜਿਵੇਂ ਸੂਰਜ ਦੀ ਕਿਰਨ ਹੋਵੇ ਤੇ ਸ਼ਿਵ ਜੀ ਦੀ ਛਾਤੀ ਇਉਂ ਹੈ ਜਿਵੇਂ ਕਮਲ ਦਾ ਫੁੱਲ ਹੋਵੇ ਜਿਵੇਂ ਕਮਲ ਦੇ ਫੁੱਲ ਦੇ ਉੱਤੇ ਸੂਰਜ ਦੀ ਕਿਰਨ ਸੋਭਦੀ ਹੈ ਇਉਂ ਸ਼ਿਵ ਜੀ ਦੀ ਛਾਤੀ ਵਿੱਚ ਖੜਗ ਸਿੰਘ ਦੀ ਬਰਛੀ ਸੋਭ ਰਹੀ ਹੈ ਹਾਂਜੀ ਤਬ ਹੀ ਹਰ ਦੁਆ ਕਰ ਖੈਂਚ ਨਿਕਾਰੀ ਕਹਿੰਦੇ ਸ਼ਿਵ ਜੀ ਨੇ ਆਪਣੇ ਹੱਥੋਂ ਦੋਵਾਂ ਹੱਥਾਂ ਨਾਲ ਬਰਛੀ ਪੁੱਟ ਕੇ ਸਿੱਟ ਦਿੱਤੀ ਪਰੇ ਕਹਿ ਡਰ ਦਈ ਮਨੋ ਨਾਗ ਨਕਾਰੀ ਉਹ ਚੁੱਕੇ ਉਹ ਛਾਤੀ ਚੋਂ ਪੱਟ ਕੇ ਸੁੱਟੀ ਜਿਵੇਂ ਕੋਈ ਸੱਪਣੀ ਸੁੱਟੀ ਦੀ ਹੈ ਕਾਲੀ ਨਾਗਣ ਹਾਂਜੀ ਬਾਹਰੋਂ ਨ੍ਰਿਪ ਮਿਆਨ ਤੇ ਖੱਗ ਨਿਕਾਰਿਓ ਫਿਰ ਰਾਜੇ ਖੜਗ ਸਿੰਘ ਨੇ ਮਿਆਨ ਚੋਂ ਤਲਵਾਰ ਕੱਢੀ ਹੈ ਕਰਕੇ ਬਲਕੋ ਸ਼ਿਵ ਉੱਪਰ ਡਾਰਿਓ ਔਰ ਬੜੇ ਬਲ ਦੇ ਨਾਲ ਫੁਰਤੀ ਨਾਲ ਸ਼ਿਵ ਜੀ ਦੇ ਵਾਰ ਕੀਤਾ ਹੈ ਹਰ ਮੋਹ ਰਹਿਓ ਗਿਰ ਭੂਮ ਪਰਿਓ ਸ਼ਿਵ ਜੀ ਨੂੰ ਤਲਵਾਰ ਦਾ ਵਾਰ ਲੱਗਾ ਸ਼ਿਵ ਜੀ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਏ ਮਨੋ ਬ੍ਰਜ ਪਰਿਓ ਗਿਰ ਸਰਿੰਗ ਚਰਿਓ ਕਹਿੰਦੇ ਤਲਵਾਰ ਦੇ ਵਾਰ ਨਾਲ ਸ਼ਿਵ ਜੀ ਆਉਣ ਡਿੱਗਾ ਜਿਵੇਂ ਇੰਦਰ ਦੇ ਵਜਰ ਨਾਲ ਪਹਾੜ ਦੀ ਚੋਟੀ ਡਿੱਗ ਪੈਂਦੀ ਹੈ ਹਾਂਜੀ ਇਹ ਰੁਦਰ ਦਸਾ ਸਭ ਸੈਨ ਨਿਹਾਰੀ ਸ਼ਿਵ ਜੀ ਦੀ ਇਹ ਬੇਹੋਸ਼ੀ ਦੀ ਹਾਲਤ ਜਦੋਂ ਉਹਦੀ ਫੌਜ ਨੇ ਵੇਖੀ ਬਰਛੀ ਤਬ ਹੀ ਸ਼ਿਵ ਪੂਤ ਸੰਭਾਰੀ ਸ਼ਿਵ ਜੀ ਦੇ ਪੁੱਤਰ ਸਵਾਮੀ ਕਾਰਤਕ ਨੂੰ ਗੁੱਸਾ ਚੜਿਆ ਪਿਓ ਦਾ ਬਦਲਾ ਲੈਣ ਲਈ ਪੁੱਤਰ ਨੇ ਬਰਛੀ ਫੜੀ ਹਾਂਜੀ ਜਬ ਕਰ ਬੀਜ ਸਖਤ ਕੋ ਲਿਓ ਜਦੋਂ ਹੱਥ ਵਿਚ ਸ਼ਕਤੀ ਬਰਛੀ ਲਈ ਹੈ ਸਵਾਮੀ ਕਾਰਤਕ ਨੇ ਤਬ ਆਏ ਨ੍ਰਿਪਤ ਕੇ ਸਾਹਮਣੇ ਔਰ ਬਰਛੀ ਲੈ ਕੇ ਸਵਾਮੀ ਕਾਰਤਕ ਖੜਗ ਸਿੰਘ ਦੇ ਸਾਹਮਣੇ ਆ ਗਿਆ ਕਰ ਕੋ ਬਲ ਕੇ ਨ੍ਰਿਪ ਹੋਰ ਚਲਾਈ ਔਰ ਬਲ ਕਰਕੇ ਸਵਾਮੀ ਕਾਰਤਕ ਨੇ ਬਰਛੀ ਖੜਗ ਸਿੰਘ ਵੱਲ ਚਲਾ ਦਿੱਤੀ ਬਰਛੀ ਨਹੀਂ ਮਾਨੋ ਮ੍ਰਿਤ ਪਠਾਈ ਬਰਛੀ ਨਹੀਂ ਮਾਨੋ ਮੌਤ ਭੇਜੀ ਇੰਨਾ ਜਬਰਦਸਤ ਵਾਰ ਸੀ ਇੰਨਾ ਉਹ ਖਤਰਨਾਕ ਵਾਰ ਸੀਗਾ ਵੀ ਮਾਨੋ ਖੜਗ ਸਿੰਘ ਨੂੰ ਮਾਰ ਹੀ ਸੁੱਟੇਗਾ ਹਾਂਜੀ ਸਵਈਆ ਨਿਪ ਆਵਤ ਕਾਟ ਦਈ ਬਰਛੀ ਪਰ ਅੱਗੇ ਖੜਗ ਸਿੰਘ ਖੜਾ ਸੀ ਉਹਨੇ ਜੰਮ ਭਜਾ ਦਿੱਤੇ ਸਨ ਸਵਾਮੀ ਕਾਰਤਕ ਦੀ ਬਰਛੀ ਨੂੰ ਵਿੱਚੋਂ ਹੀ ਕੱਟ ਦਿੱਤਾ ਹਾਂਜੀ ਸਰ ਤੀਛਣ ਸੋ ਅਰ ਕੇ ਉਰ ਮਾਰਿਓ ਔਰ ਤਿੱਖਾ ਤੀਰ ਮਾਰਿਆ ਛਾਤੀ ਸਵਾਮੀ ਕਾਰਤਕ ਦੀ ਹਾਂਜੀ ਸੋ ਸਰ ਸੋ ਕਬ ਸਿਆਮ ਕਹੇ ਉਸ ਤੀਰ ਦੇ ਨਾਲ ਦਸਵੇਂ ਪਾਤਸ਼ਾਹ ਜੀ ਕਹਿੰਦੇ ਹਨ ਇਹ ਵਾਹਨ ਕੋ ਪ੍ਰਤ ਅੰਗ ਪ੍ਰਹਾਰਿਓ ਸਵਾਮੀ ਕਾਰਤਕ ਦਾ ਜਿਹੜਾ ਮੋਰ ਸੀ ਉਹਦੇ ਪੰਨ ਕੱਟ ਦਿੱਤੇ ਹਨ ਇੱਕ ਗਣੇਸ਼ ਲਈ ਲਾਟ ਵਿਖੇ ਇੱਕ ਗਣੇਸ਼ ਦੇ ਮੱਥੇ ਚ ਤੀਰ ਮਾਰਿਆ ਹੈ ਸਰ ਲਾਗ ਰਹਿਓ ਤਿਰਛੋ ਸ਼ਬ ਧਾਰਿਓ ਉਹ ਤਿੱਖਾ ਲੱਗਾ ਤੀਰ ਇਸ ਤਰ੍ਹਾਂ ਇੱਕ ਪਾਸਿਓਂ ਦੂਜੇ ਪਾਸੇ ਨੂੰ ਨਿਕਲ ਗਿਆ ਗਣੇਸ਼ ਦੇ ਮੱਥੇ ਚ ਇਸ ਤਰ੍ਹਾਂ ਦੀ ਛਵੀ ਦਿੰਦਾ ਹੈ ਮਾਨ ਬੜਿਓ ਗਜ ਆਨਣ ਦੀਹੀ ਮਾਨੋ ਕਹਿੰਦੇ ਗਣੇਸ਼ ਨੂੰ ਬੜਾ ਹੰਕਾਰ ਹੋਇਆ ਪਿਆ ਸੀ ਮਾਨ ਵਧਿਆ ਪਿਆ ਸੀ ਹਾਥੀ ਨੂੰ ਮਨੋ ਸਰ ਅੰਕੁਸ਼ ਸਾਥ ਉਤਾਰਿਓ ਮਾਨੋ ਤੀਰ ਰੂਪੀ ਅੰਕਸ਼ ਨਾਲ ਦਾ ਹੰਕਾਰ ਤੋੜ ਦਿੱਤਾ ਹਾਥੀ ਦੇ ਸਿਰ ਤੇ ਬਹਿਣ ਵਾਲਾ ਮਹਾਵਤ ਇੱਕ ਸ਼ਸਤਰ ਵਰਤਿਆ ਕਰਦਾ ਉਹਨੂੰ ਅੰਕੁਸ਼ ਕਹਿੰਦੇ ਨੇ ਗੁਰਬਾਣੀ ਚ ਪੜ੍ਹਦੇ ਆ ਹਸਤੀ ਸਿਰ ਜਿਉਂ ਅੰਕੁਸ਼ ਹੈ ਉਹ ਅੰਕਸ਼ ਦੇ ਨਾਲ ਹਾਥੀ ਨੂੰ ਕਾਬੂ ਕੀਤਾ ਜਾਂਦਾ ਇੱਥੇ ਗੁਰੂ ਸਾਹਿਬ ਸਲੇਸ਼ ਅਲੰਕਾਰ ਵਰਤ ਰਹੇ ਨੇ ਗਜ ਆਨਣ ਹਾਥੀ ਦੇ ਮੂੰਹ ਵਾਲਾ ਹਾਥੀ ਵਾਲਾ ਹੀ ਸਿਰ ਸੀਗਾ ਉਹਦਾ ਗਣੇਸ਼ ਤੇ ਅੰਕੁਸ਼ ਦੀ ਥਾਂ ਤੇ ਤੀਰ ਖੜਗ ਸਿੰਘ ਦਾ ਵੱਜਿਆ ਜਿਵੇਂ ਹਾਥੀ ਨੂੰ ਅੰਕੁਸ਼ ਕਾਬੂ ਕਰ ਲੈਂਦਾ ਉਹਦਾ ਮਾਣ ਤੋੜ ਦਿੰਦਾ ਕਹਿੰਦੇ ਗਣੇਸ਼ ਦਾ ਹੰਕਾਰ ਖੜਗ ਸਿੰਘ ਦੇ ਇੱਕੋ ਤੀਰ ਨਾਲ ਟੁੱਟ ਗਿਆ ਚੇਤ ਭਇਓ ਚੜ ਵਾਹਨ ਪੈ ਸੇਵ ਇਹਨੇ ਨੂੰ ਸ਼ਿਵ ਜੀ ਨੂੰ ਹੋਸ਼ ਆ ਗਈ ਸ਼ਿਵ ਜੀ ਬੇਹੋਸ਼ ਹੋਇਆ ਪਿਆ ਸੀ ਹੋਸ਼ ਆ ਗਈ ਫਿਰ ਆਪਣੇ ਸ਼ਸਤਰ ਲੈ ਕੇ ਆਪਣੇ ਸਵਾਰੀ ਤੇ ਸਵਾਰ ਹੋਇਆ ਲੈ ਧਨ ਬਾਣ ਚਲਾਏ ਦਇਓ ਹੈ ਔਰ ਤੀਰ ਕਮਾਨ ਲੈ ਕੇ ਤੀਰ ਚਲਾਣ ਲੱਗਾ ਸ਼ਿਵ ਜੀ ਸੋ ਸਰ ਤੀਛਣ ਹੈ ਅਥੀ ਬੜੇ ਤਿੱਖੇ ਤੀਰ ਹਨ ਸ਼ਿਵ ਜੀ ਦੇ ਇਹ ਭੂਪਤ ਕੇ ਔਰ ਲਾਗ ਗਇਓ ਹੈ ਔਰ ਤੀਰ ਜਾ ਕੇ ਖੜਗ ਸਿੰਘ ਦੀ ਛਾਤੀ ਚ ਵੱਜੇ ਹਨ ਸ਼ਿਵ ਜੀ ਦੇ ਤੀਰ ਖਾ ਕੇ ਤੇ ਖੜਗ ਸਿੰਘ ਛਾਤੀ ਫੁਲਾ ਕੇ ਖੁਸ਼ ਹੋਇਆ ਵੀ ਵਾਹ ਵਾਹ ਸ਼ਿਵ ਜੀ ਦਾ ਤੀਰ ਮੇਰੀ ਛਾਤੀ ਚ ਵੱਜਾ
ਖੁਸ਼ੀ ਹੋਈ ਉਹਨੂੰ ਫੁੱਲ ਗਿਆ ਕਹਿੰਦੇ ਖੁਸ਼ੀ ਨਾਲ ਹਾਂਜੀ ਹਨਿਓ ਨਹੀਂ ਰੰਚਕ ਤਰਾਸ ਭਇਓ ਹੈ ਪਰ ਉਹ ਜਿਹੜਾ ਉਹਦਾ ਤੀਰ ਸੀ ਉਹਦੀ ਚਮੜੀ ਚ ਮਾੜਾ ਜਿਹਾ ਹੀ ਧਸਿਆ ਮਰਿਆ ਨਹੀਂ ਖੜਕ ਸਿੰਘ ਤੇ ਖੁਸ਼ ਹੋਇਆ ਹਾਂਜੀ ਚਾਪ ਤਨਾਈ ਲਿਓ ਕਰ ਮੈਂ ਔਰ ਉਹਨੇ ਆਪਣਾ ਤੀਰ ਕਮਾਨ ਹੱਥ ਵਿੱਚ ਲੈ ਕੇ ਪੱਥੇ ਵਿੱਚੋਂ ਆਪਣਾ ਤੀਰ ਕੱਢਿਆ ਖੜਕ ਸਿੰਘ ਨੇ ਤਾਂ ਰਾਜੇ ਖੜਕ ਸਿੰਘ ਨੇ ਇੱਕ ਤੀਰ ਕੰਨਾਂ ਤਾਈ ਖਿੱਚ ਕੇ ਲੱਖ ਮਾਰਿਓ ਸਿਵ ਔਰ ਵਿਖੇ ਸ਼ਿਵ ਜੀ ਦੇ ਹਿਰਦੇ ਚ ਮਾਰਿਆ ਹੈ ਨਿਸ਼ਾਨਾ ਬੰਨ ਕੇ ਆਰ ਵਧ ਹਿਤ ਜੀ ਜਾਨ ਸ਼ਿਵ ਜੀ ਨੂੰ ਜਾਨ ਤੋਂ ਹੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਬ ਹਰ ਕੇ ਔਰ ਤਿੰਨ ਸਰ ਮਾਰਿਓ ਜਦੋਂ ਸ਼ਿਵ ਜੀ ਦੀ ਛਾਤੀ ਚ ਖੜਕ ਸਿੰਘ ਨੇ ਤੀਰ ਮਾਰਿਆ ਇਹ ਵਿਕਰਮ ਸ਼ਿਵ ਸੈਨ ਨਿਹਾਰਿਓ ਇਹ ਸ਼ਿਵ ਜੀ ਦੀ ਫੌਜ ਨੇ ਵੇਖਿਆ ਬਲ ਵੀ ਕਿੱਡਾ ਬਲੀ ਹੈ ਪਹਿਲਾਂ ਸਾਡੇ ਸ਼ਿਵ ਜੀ ਨੂੰ ਬੇਹੋਸ਼ ਕਰਤਾ ਸੀ ਤਲਵਾਰ ਦੇ ਵਾਰ ਨਾਲ ਤੇ ਹੁਣ ਫੇਰ ਤੀਰ ਮਾਰ ਕੱਤਿਆ ਹੈ ਤੇ ਸਵਾਮੀ ਕਾਰਤਿਕ ਆਪਣੇ ਪਿਓ ਦੀ ਮਦਦ ਕਰਨ ਲਈ ਫੇਰ ਆਪਣਾ ਦਲ ਲੈ ਕੇ ਅੱਗੇ ਵਧਿਆ ਗਣੇਸ਼ ਨੇ ਆਪਣੇ ਗਣਾਂ ਨੂੰ ਅੱਗੇ ਕੀਤਾ ਗੁੱਸੇ ਵਿਚ ਆ ਕੇ ਦੋਵੇਂ ਭਰਾ ਲੜਨ ਆ ਗਏ ਗਣੇਸ਼ ਤੇ ਕਾਰਤਿਕ ਸਕੇ ਭਾਈ ਮੰਨੇ ਜਾਂਦੇ ਸ਼ਿਵ ਜੀ ਦੇ ਪੁੱਤਰ ਹਨ ਸੋ ਦੋਵੇਂ ਹੀ ਮੈਦਾਨੇ ਜੰਗ ਵਿਚ ਆ ਗਏ ਆਪਣੇ ਪਿਤਾ ਵੱਲੋਂ ਗਣੇਸ਼ ਤੇ ਸਵਾਮੀ ਕਾਰਤਿਕ ਦੋਵੇਂ ਭਰਾ ਆਉਂਦੇ ਵੇਖੇ ਖੜਕ ਸਿੰਘ ਨੇ ਆਪਣੇ ਅਤ ਕ੍ਰੋਧ ਵਧਾਇਓ ਆਪਣੇ ਮਨ ਚ ਬੜਾ ਗੁੱਸਾ ਖਾਧਾ ਖੜਕ ਸਿੰਘ ਨੇ ਪੌਰਖ ਕੈ ਭੁਜ ਦੰਡਨ ਕੋ ਆਪਣੀਆਂ ਬਾਹਾਂ ਦਾ ਬਲ ਕੀਤਾ ਡੋਲਿਆਂ ਦਾ ਇੱਕ ਬਾਣ ਲਗਾਇਓ ਇੱਕ ਤੀਰ ਸਵਾਮੀ ਕਾਰਤਿਕ ਵੱਲ ਛੱਡਿਆ ਕੱਸ ਕੇ ਔਰ ਜਿਤੋ ਗਣ ਕੋ ਦਲ ਆਵਤ ਔਰ ਜਿਹੜੀ ਗਣੇਸ਼ ਦੀ ਫੌਜ ਆਉਂਦੀ ਸੀ ਸੋਚਨ ਮੈਂ ਜਮ ਧਾਮ ਪਠਾਇਓ ਉਹ ਸਾਰੀ ਫੌਜ ਨੂੰ ਤੀਰਾਂ ਨਾਲ ਬਿੰਦ ਸੁੱਟਿਆ ਆਏ ਖੜਾਨਨ ਕੋ ਜਬ ਹੀ ਔਰ ਜਦੋਂ ਛੇ ਮੂੰਹਾਂ ਵਾਲੇ ਗਣੇਸ਼ ਨੇ ਸਵਾਮੀ ਕਾਰਤਿਕ ਨੂੰ ਗਜ ਆਨਨ ਛਾੜ ਕੇ ਖੇਤ ਪਰ ਆਇਓ ਤੀਰ ਮਾਰੇ ਤੇ ਕਹਿੰਦੇ ਦੋਵੇਂ ਹੀ ਭੱਜਣ ਲੱਗੇ ਗਣੇਸ਼ ਵੀ ਭੱਜਣ ਲੱਗਾ ਤੇ ਸਵਾਮੀ ਕਾਰਤਿਕ ਨੂੰ ਵੀ ਭਾਜੜ ਪੈ ਗਈ ਮੋਦ ਭਇਓ ਨਿਪ ਕੇ ਮਨ ਮੈਂ ਖੜਕ ਸਿੰਘ ਖੁਸ਼ ਹੋਇਆ ਬੜਾ ਜਬ ਹੀ ਸ਼ਿਵ ਕੋ ਦਲ ਮਾਰ ਭਜਾਇਓ ਜਦੋਂ ਸ਼ਿਵ ਜੀ ਦੀ ਫੌਜ ਭੱਜੀ ਮੈਦਾਨ ਵਿੱਚੋਂ ਤੇ ਖੜਕ ਸਿੰਘ ਹੜਹੜਾ ਕੇ ਹੱਸਿਆ ਗਾਹੇ ਕੋ ਭਾਜਤ ਹੈ ਡਰ ਕੇ ਤੇ ਉੱਚੀ ਪੁਕਾਰ ਕੇ ਗਰਜ ਕੇ ਕਹਿਣ ਲੱਗਾ ਕਿਉਂ ਭੱਜਦੇ ਹੋ ਕਾਇਰੋ ਬੁੱਝ ਦਿਲੋ ਇਸੇ ਕੰਮ ਲਈ ਆਏ ਸੀ ਜੰਗ ਕਰਨ ਵਾਸਤੇ ਜਿਨ ਭਾਜਗ ਇਉਂ ਤੇ ਢੇਰ ਸੁਣਾਇਓ ਉਹ ਭੱਜੋ ਨਾ ਠਹਿਰ ਜਾਓ ਜਰਾ ਘੜੀ ਦੋ ਪਲ ਵੇਖੋ ਤੇ ਸਹੀ ਜੰਗ ਦਾ ਨਜ਼ਾਰਾ ਕਹਿੰਦੇ ਹਾਂਜੀ ਸਿਆਮ ਭਨੈ ਖੜਗੇ ਸਤਵੈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਖੜਗ ਸਿੰਘ ਨੇ ਉਸ ਵੇਲੇ ਆਪਣੇ ਕਰ ਲੈ ਬਰ ਸੰਖ ਵਜਾਇਓ ਆਪਣੇ ਹੱਥ ਸੰਖ ਲਿਆ ਤੇ ਜਿੱਤ ਦਾ ਸੰਖ ਵਜਾ ਦਿੱਤਾ ਉਹਦਾ ਸੰਖ ਜਦੋਂ ਵੱਜਿਆ ਸੱਤੇ ਲੋਕ ਉੱਪਰ ਲੈ ਦੇ ਸੱਤੇ ਥੱਲੇ ਵਾਲੇ ਕੰਬ ਗਏ ਕਹਿੰਦੇ ਸ਼ਸਤਰ ਸੰਭਾਲ ਸਭੈ ਤਬ ਹੀ ਆਪਣੇ ਸ਼ਸਤਰ ਸੰਭਾਲ ਕੇ ਸਾਰੇ ਮਨੋ ਅੰਤਕ ਰੂਪ ਕੀਏ ਰਣ ਆਇਓ ਮਨ ਕਾਲ ਦਾ ਹੀ ਰੂਪ ਮੌਤ ਦਾ ਹੀ ਰੂਪ ਜਮ ਦਾ ਹੀ ਰੂਪ ਬਣ ਕੇ ਖੜਕ ਸਿੰਘ ਮੌਤ ਦਾ ਰੂਪ ਬਣ ਕੇ ਆ ਗਿਆ ਸਵਈਆ ਢੇਰ ਸੁਣੇ ਸਭ ਫੇਰ ਫਿਰੇ ਜਦੋਂ ਖੜਕ ਸਿੰਘ ਨੇ ਲਲਕਾਰਿਆ ਓਏ ਭੱਜੇ ਜਾਂਦੇ ਹੋ ਗੀਦਿਓ ਕਾਇਰੋ ਬੁੱਝ ਦਿਲੋ ਲਾਂਤਾਂ ਪਾਹੀਆਂ ਫਿਰ ਗੁੱਸਾ ਖਾ ਕੇ ਮੁੜ ਪਿਆ ਸ਼ਿਵ ਜੀ ਆਪਣਾ ਦਲ ਲੈ ਕੇ ਕਰ ਲੈ ਕਰਵਾਰਨ ਕੋਪ ਹੋਏ ਤਾਏ ਤਲਵਾਰਾਂ ਢਾਲਾਂ ਬਰਛੇ ਨੇਜੇ ਲੈ ਕੇ ਆ ਗਏ ਸਾਰੇ ਸਵਾਮੀ ਕਾਰਤਿਕ ਤੇ ਗਣੇਸ਼ ਮੁੜ ਆਏ ਜੰਗ ਕਰਨ ਲਈ ਲਾਜ ਭਰੇ ਸੋ ਟਰੇ ਨਾ ਡਰੇ ਕਹਿੰਦੇ ਕਿਉਂਕਿ ਇਸ ਗੱਲ ਨੇ ਉਹਨਾਂ ਨੂੰ ਸ਼ਰਮਿੰਦਿਆ ਕੀਤਾ ਵੀ ਅਸੀਂ ਤਾਂ ਸਾਰੀ ਦੁਨੀਆਂ ਤੋਂ ਵੱਡੀ ਤਾਕਤ ਆ ਸਾਡੇ ਸਾਹਮਣੇ ਤਾਂ ਕੋਈ ਖੜਦਾ ਨੀ ਅਸੀਂ ਵੀ ਭੱਜ ਚੱਲੇ ਆ ਉਸ ਗੱਲ ਦੀ ਸ਼ਰਮ ਖਾ ਕੇ ਫਿਰ ਪਿਛਾ ਮੁੜੇ ਨੇ ਸਭ ਸੰਖ ਵਜਾਏ ਇਹਨਾਂ ਨੇ ਵੀ ਆਪਣੇ ਆਪਣੇ ਸੰਖ ਵਜਾ ਦਿੱਤੇ ਵੀ ਹੁਣ ਮਾਰੇ ਜਾਵਾਂਗੇ ਜਾਂ ਇਹਨੂੰ ਮਾਰ ਦਿਆਂਗੇ ਸੰਖ ਵਜਾਣ ਦਾ ਇਹ ਮਤਲਬ ਹੁੰਦਾ ਹੁਣ ਪਿੱਛੇ ਨੀ ਹਟਾਂਗੇ ਹਾਂਜੀ ਮਾਰ ਹੀ ਮਾਰ ਪੁਕਾਰ ਪਰੇ ਮਾਰ ਲੋ ਕਰਦੇ ਪੈ ਗਏ ਲਲਕਾਰ ਕਹੇ ਅਰੇ ਤੈ ਬਹੁਕਾਏ ਤੇ ਲਲਕਾਰ ਕੇ ਗਣੇਸ਼ ਤੇ ਸਵਾਮੀ ਕਾਰਤਿਕ ਤੇ ਸ਼ਿਵ ਜੀ
ਖੜਗ ਸਿੰਘ ਨੂੰ ਕਹਿੰਦੇ ਓਏ ਖੜਗ ਸਿੰਘ ਤੂੰ ਬੜੇ ਬੰਦੇ ਮਾਰੇ ਸਾਡੇ, ਕਹਿੰਦਾ ਹਾਂਜੀ ਮਾਰਤ ਹੈ ਅਬ ਤੁਹ ਨਾ ਛੱਡਤ, ਹੁਣ ਤੈਨੂੰ ਅਸੀਂ ਮਾਰਾਂਗੇ ਤੈਨੂੰ ਛੱਡਾਂਗੇ ਨਹੀਂ। ਕਿਉਂ ਕਹਿ ਕੇ ਸਰ ਓਗ ਚਲਾਏ, ਬੜੇ ਭਿਆਨਕ ਤਿੱਖੇ ਤੀਰ ਇਹਨਾਂ ਨੇ ਚਲਾ ਦਿੱਤੇ। ਸਵਈਆ ਜਬ ਆਨ ਨਿਦਾਨ ਕੀ ਮਾਰ ਮੱਚੀ, ਜਦੋਂ ਓੜਕ ਦੀ ਮਾਰ, ਜਬ ਆਨ ਨਿਦਾਨ ਕੀ ਮਾਰ ਮੱਚੀ, ਨਿਦਾਨ ਮੈਨੇ ਅਖੀਰ ਦੀ ਹੱਦ ਬੰਦੀ, ਟੱਪ ਗਈ ਸਾਰੀ ਲੜਾਈ, ਜੈ ਗਜ ਜੰਗ ਘਮਸਾਨ ਦਾ ਜਦ ਛਿੜ ਗਿਆ। ਰਾਵੇ ਖੜਗ ਸਿੰਘ ਨੇ ਆਪਣੇ ਸ਼ਸਤਰ ਸੰਭਾਲੇ ਹਨ। ਖੱਗ ਗਦਾ ਬਰਛੀ ਜਮ ਧਾਰ, ਖੰਡਾ ਤੇਗ ਖੱਗ ਬਰਛੀਆਂ ਕਟਾਰਾਂ ਜਮਦਾੜਾਂ ਸਾ ਸਜਿਆ ਹੋਇਆ ਖੜਗ ਸਿੰਘ। ਸੋ ਲੈ ਕਰਵਾਰ ਹੀ ਸ਼ਸਤਰ ਪਚਾਰੇ, ਔਰ ਸ਼ਸਤਰ ਲੈ ਕੇ ਆਪਣੇ ਦੁਸ਼ਮਣਾਂ ਨੂੰ ਲਲਕਾਰਦਾ ਹੈ। ਔਰ ਆਪਣਾ ਧਨੁਸ਼ ਬਾਣ ਲੈ ਕੇ ਕਮਾਨ ਕੰਨਾਂ ਦਾ ਖਿੱਚ ਖਿੱਚ ਕੇ ਚਲਾਉਂਦਾ ਹੈ। ਨਿਹਾਰ ਕਈ ਹਰ ਕੋਟ ਸੰਘਾਰੇ, ਇੱਕੋ ਤੀਰ ਨਾਲ ਕਰੋੜਾਂ ਨੂੰ ਮਾਰੀ ਜਾਂਦਾ ਹੈ। ਮੂਰਤ ਸੰਗਰ ਤੇ ਮੁਖ, ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਜੋਧਾ ਰਾਜਾ ਖੜਗ ਸਿੰਘ ਜੰਗ ਤੋਂ ਮੂੰਹ ਨਹੀਂ ਮੋੜਦਾ। ਅੰਤ ਕੋ ਅੰਤ ਕਸੇ ਪਾਟ ਹਾਰੇ, ਜਿਹਦੇ ਕੋਲੋਂ ਅੰਤ ਨੂੰ ਅੰਤ ਕਸੇ ਪਾਟ ਹਾਰੇ, ਕਹਿੰਦੇ ਮੌਤ ਦੇ ਜਿਹੜੇ ਸਭ ਤੋਂ ਵੱਡੇ ਫਰਿਸ਼ਤੇ ਜਮਦੂਤ ਵੀ ਭੱਜ ਗਏ, ਸ਼ਿਵਜੀ ਭੱਜ ਗਿਆ ਜਿਹਦੇ ਸਾਹਮਣੇ, ਉਹ ਕਿੱਡਾ ਕੁ ਬਲੀ ਹੋਵੇਗਾ। ਸ਼ਿਵ ਜੀ ਨੇ ਆਪਣਾ ਤੀਰ ਕਮਾਨ ਲੈ ਕੇ ਤੀਰ ਚਲਾਣੇ ਸ਼ੁਰੂ ਕੀਤੇ। ਜੀ ਆਪਣੇ ਹੱਥ ਕੋਪ ਵਡਾਇਆ, ਸ਼ਿਵ ਜੀ ਗੁੱਸਾ ਖਾ ਕੇ ਤੀਰਾਂ ਦੀ ਵਰਖਾ ਕਰਨ ਲੱਗਾ। ਕੂਪਤ ਕੋ ਚਿਤੇ ਉਹ ਚਿਤ ਮੈਂ ਬਾਦ, ਸ਼ਿਵ ਜੀ ਨੇ ਸੋਚ ਲਿਆ ਵੀ ਐਤ ਕੀ ਮੈਂ ਖੜਗ ਸਿੰਘ ਨੂੰ ਮਾਰਾਂਗਾ, ਇਰਾਦਾ ਕਰ ਲਿਆ ਪੂਰਾ ਤੀਰ ਦੇ ਵਿੱਚ, ਉਹਨੇ ਆਪਣਾ ਇਰਾਦਾ ਹੀ ਪਾ ਦਿੱਤਾ। ਤੀਰ ਦੇ ਵਿੱਚ ਇਰਾਦਾ ਪਾਉਣ ਦਾ ਮਤਲਬ ਇਹ ਹੈ ਵੀ ਮੇਰਾ ਇਹ ਤੀਰ ਨਿਸ਼ਾਨੇ ਲੱਗਣਾ ਹੀ ਲੱਗਣਾ, ਨੇ ਆਪਣੀ ਪੂਰੀ ਵਿਲ ਪਾਵਰ ਦੇ ਨਾਲ। ਹੁਣ ਸ਼ਿਵ ਜੀ ਕੋਈ ਛੋਟੀ ਪਾਵਰ ਤਾਂ ਨਹੀਂ, ਦੁਨੀਆਂ ਦਾ ਲੱਖਾਂ ਕਰੋੜਾਂ ਕਰੋੜਾਂ ਸਾਲ ਦੀ ਸਮਾਧੀ ਲਾਉਣ ਵਾਲਾ ਧਿਆਨੀ ਹੈ ਉਹ, ਕਿਉਂ ਜਿੰਨਾ ਕੋਈ ਧਿਆਨੀ ਹੋਵੇਗਾ ਉਨਾ ਉਹਦਾ ਤੀਰ ਨਿਸ਼ਾਨੇ ਵੱਜਦਾ, ਦੇ ਜਿੰਨਾ ਧਿਆਨ ਖਿੰਡਿਆ ਹੋਵੇਗਾ ਉਹ ਤੀਰ ਇੱਧਰ ਉੱਧਰ ਜਾਂਦਾ। ਹੁਣ ਸ਼ਿਵ ਜੀ ਐਡਾ ਵੱਡਾ ਧਿਆਨੀ, ਧਿਆਨ ਦੇ ਨਾਲ ਸੋਚ ਕੇ ਵੀ ਮੈਂ ਇਹਨੂੰ ਮਾਰਨਾ, ਫਿਰ ਉਹਨੇ ਤੀਰ ਛੱਡਿਆ। ਹਾਂਜੀ ਵਾਹਨ ਆਪਣ ਕੋ ਸੋ ਤਵਾਇਓ, ਆਪਣੇ ਵਾਹਨ ਬੈਲ ਨੂੰ ਦੌੜਾਇਆ ਸ਼ਿਵ ਜੀ ਨੇ। ਮਾਰ ਤਾਂ ਅਬ ਯਾਰਨ ਮੈਂ, ਇਹਨੂੰ ਮੈਂ ਮਾਰਾਂਗਾ ਹੁਣ ਖੜਗ ਸਿੰਘ ਨੂੰ ਜੰਗ ਵਿੱਚ। ਰਾਜੇ ਖੜਗ ਸਿੰਘ ਨੂੰ ਸੁਣਾ ਦਿੱਤਾ ਵੀ ਲੈ ਵੀ ਹੁਣ ਤੇਰੀ ਮੌਤ ਆ ਗਈ ਹੈ, ਮੈਂ ਤੈਨੂੰ ਮਾਰਨ ਆਇਆ। ਹਾਂਜੀ ਯੋਂ ਕਹਿ ਨਾਲ ਵਜਾਵਤ ਭਇਓ, ਏਦਾਂ ਕਹਿ ਕੇ ਉਹਨੇ ਆਪਣਾ ਰਣਸਿੰਘਾ ਵਜਾ ਦਿੱਤਾ। ਮਨੋ ਅੰਤ ਭਇਓ ਪਰ ਲੈ ਕੰਨ ਆਇਓ, ਕਹਿੰਦੇ ਏਦਾਂ ਸ਼ਿਵ ਜੀ ਦਾ ਨਾਦ ਵੱਜਿਆ ਜਿਵੇਂ ਪਰਲੋ ਦੇ ਸਮੇਂ ਬੱਦਲ ਗਜਦੇ, ਅਖੀਰਲੇ ਸਮੇਂ ਜਦੋਂ ਦੁਨੀਆਂ ਖਤਮ ਹੋਣੀ ਆ ਨਾ, ਉਦੋਂ ਕਹਿੰਦੇ ਆ ਵੀ ਬੱਦਲਾਂ ਨੇ ਗਰਜ ਕੇ ਧਰਤੀ ਤੇ ਮੀਂਹ ਪਾਉਣਾ ਤੇ ਸਾਰੀ ਦੁਨੀਆਂ ਪਾਣੀ ਪਾਣੀ ਹੋ ਜਾਣਾ, ਉਹ ਜਿਵੇਂ ਪਰਲੋ ਦੇ ਸਮੇਂ ਦਾ ਕਹਿੰਦੇ ਵੀ ਕੋਈ ਡਰਾਉਣਾ ਸੀਨ ਹੋਣਾ, ਉਦਾਂ ਦਾ ਸ਼ਿਵ ਜੀ ਨੇ ਦਿਖਾ ਦਿੱਤਾ ਉੱਥੇ। ਹਾਂਜੀ ਸਵਈਆ ਨਾਦ ਸੁਨਾਦ ਰਹੇ ਭਰਪੂਰ, ਕਹਿੰਦੇ ਉਹਦੇ ਸੰਖ ਦੇ ਨਾਲ ਉਹਦੀ ਆਵਾਜ਼ ਦੇ ਨਾਲ ਸਾਰਾ ਆਕਾਸ਼ ਹੀ ਭਰਪੂਰ ਹੋ ਗਿਆ, ਯਾਨੀ ਪੂਰੇ ਬ੍ਰਹਮੰਡ ਵਿੱਚ ਸ਼ਿਵ ਜੀ ਦੀ ਸੰਖ ਦੀ ਰਣਸਿੰਘੇ ਦੀ ਉਹਦੀ ਤੁਰਰੀ ਦੀ ਆਵਾਜ਼ ਗਈ ਹੈ। ਹਾਂਜੀ ਸੁਣਿਓ ਪੁਰ ਭੂਤ ਮਹਾਵਿਸਮਾਇਓ, ਆਕਾਸ਼ ਵਿੱਚ ਦੇਵਤਿਆਂ ਨੂੰ ਇੰਦਰ ਨੂੰ ਵੀ ਸੁਣਾਈ ਦਿੱਤੀ ਤੇ ਉਹ ਵੀ ਹੈਰਾਨ ਹੋ ਗਏ ਦੇਵਤੇ। ਸਾਤ ਨਮੁੱਚ ਸਮੁੰਦਰ ਨਦੀ ਨਦ ਅਵਸਰ, ਸੱਤ ਸਮੁੰਦਰ 999 ਨਦੀਆਂ ਦਰਿਆ ਜਿੰਨੇ ਧਰਤੀ ਤੇ ਵਗਦੇ ਨੇ। ਬਿੰਬ ਸੁਮੇਰ ਮਹਾਂ ਗਰਜਾਇਓ, ਔਰ ਸੁਮੇਰ ਪਰਬਤ ਕੈਲਾਸ਼ ਪਰਬਤ ਇਹ ਗਰਜ ਹਿੱਲਣ ਲੱਗ ਪਏ ਉਹਦੀ ਗਰਜਨਾ ਸੁਣ ਕੇ। ਹਾਂਜੀ ਕਾਂਪ ਉਠਿਓ ਸੁਣ ਯੋ ਸਹਿਸਾਨਨ, ਕਹਿੰਦੇ ਸ਼ੇਸ਼ ਨਾਗ ਦੇ ਕੰਨਾਂ ਚ ਆਵਾਜ਼ ਪਈ, ਹਾਲਾਂਕਿ ਸ਼ੇਸ਼ ਨਾਗ ਦੇ ਕੰਨ ਕੋਈ ਨੀ ਹੁੰਦੇ, ਪਰ ਮਹਾਰਾਜ ਕਹਿੰਦੇ ਇਸ ਗਰਜਨਾ ਨੇ ਉਹਨੂੰ ਵੀ ਕੰਬਾ ਦਿੱਤਾ, ਉਹ ਵੀ ਕੰਬ ਗਿਆ, ਬਿਨਾਂ ਕੰਨਾਂ ਵਾਲਾ ਵੀ ਕੰਬ ਗਿਆ ਤੇ ਕੰਨਾਂ ਵਾਲਾ ਦਾ ਕੀ ਹਾਲ ਹੋਵੇਗਾ। ਦਸਵੇਂ ਪਾਤਸ਼ਾਹ ਕਿੱਥੇ ਉਪਮਾ ਦੇ ਰਹੇ ਨੇ, ਕਹਿੰਦੇ ਜੇ ਬਿਨਾਂ ਕੰਨਾਂ ਵਾਲੇ ਦੇ ਉਹਦੇ ਕੰਨਾਂ ਚ ਵੀ ਆਵਾਜ਼ ਪਹੁੰਚ ਗਈ, ਉਹਦੇ ਵੀ ਕੰਨ ਫਟਣ ਲੱਗੇ, ਕੰਨ ਹੈ ਹੀ ਕੋਈ ਨੀ, ਤੇ ਫੇਰ ਵੀ ਉਹ ਕੰਬ ਗਿਆ, ਤੇ ਜਿਹੜੇ ਕੰਨਾਂ ਵਾਲੇ ਨੇ, ਸਮਝਣ ਵਾਲੀ ਗੱਲ ਹੈ ਵੀ ਕੰਨਾਂ ਵਾਲਿਆਂ ਦਾ ਕੀ ਹੋਵੇਗਾ, ਉਹ ਤਾਂ ਵਿਚਾਰੇ ਕੰਨਾਂ ਚ ਉਂਗਲਾਂ ਪਾ ਕੇ ਵੀ ਕੀ ਬਣ ਗਿਆ ਸਾਡੇ ਨਾਲ, ਇੰਨੀ ਭਿਆਨਕ ਆਵਾਜ਼ ਸ਼ਿਵ ਜੀ ਨੇ ਕੀਤੀ ਹੈ। 14 ਲੋਕਾਂ ਨੂੰ ਚਾਲ ਜਨਾਇਓ, 14 ਲੋਕ ਹਿੱਲ ਗਏ ਨੇ, ਸੱਤ ਪਤਾਲ ਤੇ ਸੱਤ ਆਕਾਸ਼ ਆਪਣੀ ਥਾਂ ਤੋਂ, ਸੰਕ
संकत हवै सुन के जग के जान। संसार दे लोग भी संकबान हो गए ने भी है, शिव जी ने अपना डोरू बजा दिता, उन्हें अपना नाद बजा दिता, हुण तो मौत ही है मसाले पासे। हां जी खूब नहीं मन मैं डर पायो, सब सृष्टि ब्रह्मांड डर गया पर राजा खड़क सिंह नहीं डरिया। दसवें पातशाह कित्थे गल मुका रहे, कहते सत समुंदर डर गए ने, 999 नदियां डर गई ने, 33 करोड़ देवते डर गए ने, सत पताल ते सत आकाश हिल गए ने, बिना कन्ना वाला शेष नाग भी कंब गया वो नाद सुन के, पर नहीं डरिया ते राजा खड़ग सिंह नहीं डरिया। कहते हां जी खड़गेस बाच शिव सो, राजा खड़ग सिंह शिव जी नूं कहिंदा है सवैया रुद्र के आनन को अविलोक कै। शिव जी दा मुंह वेख के उहदा चेहरा वेख के यो कह के निरप बात सुनाई। खड़ग सिंह बोलिया का भयो जो जुगिया कर लै कर। की हो गया वे आ जिहड़ा डबरू जा चुकी फिरदा, इहदा मैनू की डर है ओ जोगिया, का भयो की हो गया। जे किसे जोगी ने सिंगी बजा दित्ती ते ओ सिंगी तो जोधे थोड़ा डरिया करदे आ, कि उहने जिवें आम नहीं जोगी फिरते हुंदे मंगण वाले, ओहदे वर्गी तशवी शिव जी नूं देती, का भयो की होया मैं नहीं डरदा, की होया जे किसे जोगी ने सिंगी बजा दित्ती, की होया जे किसे जोगी ने डमरू बजा दित्ता, बांदर नचाण वाले भी बजाई जांदे आ। ਹਾਂਜੀ ਨਿੰਬ ਕੇ ਕਾਰਨ ਨਾਦ ਬਜਾਈ, ਪਖੰਡ ਕਰਨ ਵਾਸਤੇ ਆਪਣੀ ਸਿੰਗੀ ਬਜਾ ਤੀ, ਇਹ ਨਿੱਕੀ ਜੀ ਸਿੰਗੀ ਤੋਂ ਮੈਂ ਕੀ ਡਰਦਾ, ਤੇਰੇ ਇਸ ਨਿੱਕੇ ਜਿਹੇ ਡਮਰੂ ਤੋਂ ਮੈਂ ਕੀ ਡਰਦਾ ਕਹਿੰਦਾ। ਹਾਂਜੀ ਤੰਦੁਲ ਮੰਗਣ ਹੈ ਤੋ ਕਾਰਜ, ਤੂੰ ਜੋਗੀ ਹੈ ਸਾਧ ਹੈ ਤੂੰ, ਤੇਰਾ ਕੰਮ ਚਾਵਲ ਮੰਗਣੇ, ਤੰਦੁਲ ਮੈਨੇ ਚਾਵਲ ਦਾਣੇ, ਦਰ ਦਰ ਤੇ ਜਾ ਕੇ ਸਾਧੂ ਉਹ ਸਿੰਗੀ ਵਜਾਉਂਦੇ ਨੇ, ਭਿਕਸ਼ਾ ਮੰਗਦੇ ਨੇ, ਤੇਰਾ ਕੰਮ ਭਿਕਸ਼ਾ ਮੰਗਣੀ ਹੈ, ਤੂੰ ਤੇ ਚਾਵਲ ਮੰਗ ਕੇ ਖਾਣ ਵਾਲਾ, ਤੂੰ ਮੇਰੇ ਸਾਹਮਣੇ ਕੀ ਕਰੇਗਾ। ਕਹਿੰਦਾ ਹਾਂਜੀ ਮੈਂ ਨਾ ਡਰੋ ਤੁਸੀਂ ਚਾਂਪ ਚੜਾਈ, ਤੇਰੇ ਨਿੱਕੇ ਜੇ ਧਨਖ ਤੋਂ ਮੈਂ ਨੀ ਡਰਦਾ, ਜਿਹੜਾ ਤੂੰ ਧਨਖੜੀ ਜੀ ਚੁੱਕੀ ਫਿਰਦਾ, ਇਹ ਐਵੇਂ ਚੁੱਕੀ ਫਿਰਦਾ ਜਿਵੇਂ ਨਿਆਣੇ ਰਾਮਲੀਲਾ ਬੜੇ ਕਰੀ ਜਾਂਦੇ, ਇਹਦੇ ਤੋਂ ਮੈਨੂੰ ਕੀ ਡਰ ਲੱਗਦਾ। ਕਹਿੰਦਾ ਹਾਂਜੀ ਜੂਝ ਵੋ ਕੰਮ ਹੈ ਛਤਰਨ ਕੋ, ਓ ਸ਼ਿਵ ਜੀ ਜੂਝਣਾ ਕੰਮ ਛਤਰੀਆਂ ਦਾ ਸਾਡਾ, ਜੂਝ ਵੋ ਕੰਮ ਹੈ ਛਤਰਨ ਕੋ, ਛਤਰੀ ਲੜਦੇ ਹੁੰਦੇ ਆ, ਛਤਰੀ ਜੂਝਦੇ ਹੁੰਦੇ ਆ ਮੈਦਾਨੇ ਜੰਗ ਵਿੱਚ, ਜੋਗੀਆਂ ਦਾ ਕੰਮ ਥੋੜਾ ਲੜਾਈ, ਜੂਝ ਵੋ ਕੰਮ ਹੈ ਛਤਰਨ ਕੋ, ਕਛ ਜੋਗਨ ਕੋ ਨਹੀਂ ਕੰਮ ਲੜਾਈ, ਜੋਗੀਆਂ ਦਾ ਕੰਮ ਨਹੀਂ, ਤੇਰੇ ਵਰਗੇ ਜੋਗੀ ਜਾ ਕੇ ਚਾਵਲ ਚੂਲ ਮੰਗ ਕੇ ਖਾ ਲੈਣ ਠੀਕ ਹੈ, ਸਾਡੇ ਵਰਗੇ ਸੂਰਮਿਆਂ ਨਾਲ ਤੂੰ ਲੜਨ ਆ ਗਿਆ। ਹਾਂਜੀ ਸਵਈਆ ਯੋ ਕਹਿ ਕੇ ਬਤੀਆਂ ਸਿਵ ਸੋ ਨ੍ਰਿਪ, ਏਦਾਂ ਰਾਜਾ ਖੜਗ ਸਿੰਘ ਨੇ ਸ਼ਿਵ ਜੀ ਨੂੰ ਕਿਹਾ, ਪਾਨ ਬਿਖੈ ਰਿਸ ਖੜਗ ਬਡੋ ਲੈ, ਔਰ ਹੱਥ ਵਿਚ ਬੜਾ ਵੱਡਾ ਖੜਗ ਖੰਡਾ ਫੜਿਆ ਖੜਗ ਸਿੰਘ ਨੇ, ਮਾਰਤ ਭੇ ਹਰ ਕੇ ਤਨ ਮੈਂ, ਔਰ ਉਹਨੇ ਸ਼ਿਵ ਜੀ ਵੱਲ ਵਾਰ ਕੀਤਾ ਭਰ ਕੇ, ਕਬ ਸਿਆਮ ਕਹੇ ਜੀਏ ਕੋਪ ਮਹਾ ਕੈ, ਬੜੇ ਕੋਪ ਦੇ ਨਾਲ ਦਸਵੇਂ ਪਾਤਸ਼ਾਹ ਜੀ ਕਹਿੰਦੇ ਮਾਰਿਆ ਉਸ ਖੜਗ ਸਿੰਘ ਨੇ, ਘਾਓ ਕੈ ਸੁੰਭ ਕੇ ਗਾਤ ਬਿਖੈ, ਕਹਿੰਦੇ ਇਸ ਤਰ੍ਹਾਂ ਸਮਝ ਲੋ ਜਿਵੇਂ ਸੁੰਭ ਦੀ ਦੇ ਸਰੀਰ ਦੇ ਉੱਤੇ, ਇਮ ਗੋਲ ਉੱਠਿਓ ਹੱਸ ਸਿੰਧ ਜਰਾ ਜੈ, ਜੈ ਕਹਿੰਦੇ ਜਿਵੇਂ ਚੰਡੀ ਨੇ ਵਾਰ ਕੀਤਾ ਸੀ ਇਹਦਾ ਵਾਰ ਕੀਤਾ, ਤੇ ਕਹਿੰਦੇ ਜਰਾ ਸਿੰਧ ਨਾ ਕੋਲ ਦੇਖ ਰਿਹਾ ਸੀ ਜੰਗ ਆਪਣੇ ਜੋਧੇ ਖੜਗ ਸਿੰਘ ਦਾ, ਜਦੋਂ ਉਹਨੇ ਸ਼ਿਵ ਜੀ ਨੂੰ ਮਾਰਿਆ ਨਾ ਭਰ ਕੇ ਵਾਰ, ਤੇ ਰਾਜਾ ਜਰਾ ਸੰਧ ਖੁਸ਼ੀ ਚ ਹੱਸਿਆ ਤੇ ਬੋਲਿਆ। ਹਾਂਜੀ ਰੁਦਰ ਗਿਰਿਓ ਸਿਰ ਮਾਲ ਕਹੋ, ਕਹਿੰਦੇ ਜਦੋਂ ਵਾਰ ਕੀਤਾ ਨਾ ਸ਼ਿਵ ਜੀ ਉਹ ਜਾ ਪਿਆ ਤੇ ਉਹਦੇ ਸਿਰ ਦੀਆਂ ਜਟਾਂ ਖੁੱਲ ਗਈਆਂ, ਸਿਰ ਦੇ ਜੂੜਾ ਖੁੱਲ ਗਿਆ, ਤੇ ਜਿਹੜੀ ਗਲ ਚ ਮਾਲ ਨੀ ਪਾਈ ਸੀ ਸੱਪਾਂ ਦੀ, ਉੱਤੇ ਵੀ ਮਾਲਾ ਪਾਈ ਸੱਪਾਂ ਦੀ, ਰੁਦਰਾਕਸ਼ ਦੀ ਮਾਲਾ ਵੀ ਪਾਈ ਹੁੰਦੀ ਤੇ ਸੱਪਾਂ ਦੀ ਵੀ ਪਾਈ, ਉਹਦੀ ਸੱਪਾਂ ਦੀ ਮਾਲ ਵੀ ਖਿਲਰ ਗਈ, ਸੱਪ ਵਿਚਾਰੇ ਖੁੱਡਾਂ ਲੱਭਦੇ ਫਿਰਦੇ ਲੁਕਣ ਵਾਸਤੇ, ਇੱਧਰ ਉੱਧਰ ਦੌੜ ਗਏ ਤੇ ਕਹਿੰਦੇ ਉਹਦੇ ਮਾਲਾ ਦੇ ਮਣ ਕੇ ਵੀ ਟੁੱਟ ਗਏ ਸਾਰੇ। ਕਹੂੰ ਬੈਲ ਗਿਰਿਓ ਗਿਰਿਓ ਸੂਲ ਕਹੂੰ ਹੋਏ, ਉਹਦਾ ਬਲਦ ਜਿਹੜਾ ਸੀ ਉਹ ਕਿਧਰ ਹੋਰ ਜਾ ਡਿੱਗਾ 50-60 ਕਦਮ ਪਿੱਛੇ, ਤੇ ਉਹਦਾ ਤਰਸੂਲ ਕਿਤੇ ਹੋਰ ਝਾੜੀਆਂ ਚ ਜਾ ਡਿੱਗਾ, ਸਾਰਾ ਕੁਝ ਖਿਲਰ ਗਿਆ ਸ਼ਿਵ ਜੀ ਦਾ। ਕਹਿੰਦੇ ਹਾਂਜੀ ਸਵਈਆ ਘੇਰ ਲਿਓ ਮਿਲ ਕੇ ਅੰਦਰੇ ਪਕਾਓ, ਕਹਿੰਦੇ ਜਦੋਂ ਸ਼ਿਵ ਜੀ ਨੂੰ ਏਦਾਂ ਦੁਰਦਸ਼ਾ ਕਰਕੇ ਸੁੱਟਿਆ ਨਾ, ਉਹਦੇ ਪਰਿਵਾਰ ਨੂੰ ਉਹਦੇ ਪੁੱਤਰਾਂ ਨੂੰ ਬੜਾ ਗੁੱਸਾ ਚੜਿਆ, ਸਵਾਮੀ ਕਾਰਤਕ ਤੇ ਖੜਗ ਗਣੇਸ਼ ਨੇ ਖੜਗ ਸਿੰਘ ਨੂੰ ਫਿਰ ਚਾਰੇ ਪਾਸਿਓਂ ਘੇਰ ਲਿਆ।
जब ही शिव के दल कोप करो है। शिव जी के दल न बड़ा गुस्सा चढ़िया, वह भी बड़े योधे सन, उन्होंने वेख्या भी साढ़े बापू की बड़ी दुर्दशा करती है, वो गुस्सा खा के आ गए फिर इन मारने वास्ते। आगे हवे भूप अयोधन में, अगे हो के राजे खड़ग सिंह ने जंग दे मैदान विच, जिहड़े ठाडो रहे हो नहीं पैग टरे हो है, अगे ही कदम कीता पैर पिछे नहीं कीता, उन्हां नूं वेख के ताल जहां रथ रूख तुजा पट। बड़ी सोहनी मिसाल देंदे ने महाराज जी, कहंदे ताल जहां रथ, कहंदे एक बाग दा एक बाग का निशान बन रहे गुरु गोबिंद सिंह साहब जी, बाग का एक नक्शा बन रहे है, कहते जेडे रथ ने ना वो टुटे पे रथ, चल रहे रथ वो मानो ताल ने, सरोवर ने, तालाब ने, तालाब ताल तालाब सरोवर इको चीज है, कहते रथ जेडे ने वो मानो सरोवर ने, ते रूख तुजा जेडे वो निशाना ने फरले झूलते ने, निशान साहब हथ फड़े ने, झंडे फड़े ने, ओ मानो लम्मे लम्मे दरखत ने, अते पट पंछन सिंह रन बाग भरियो है, ते जो दे पंछी ने, देखो महाराज सच्चे पातशाह नक्शा बनन लगे है, बाग दा ते जंग दा सुमेल कर रहे हैं, कहंदे जिवें बाग दे विच सरोवर हुंदे ने, तालाब हुंदे ने, बाग दे विच लम्मे लम्मे दरखत हुंदे ने, उन्हां दरख्तां दे उत्ते पंछी हुंदे ने, बाग दे पंछी चह चहा करते ने, कहंदे ताल जहां रथ, वो रथ जेड़े ने वो मानो सरोवर ने, रूख तुजा जेड़े निशान झंडे ने वो समझो रुख ने, पट पंछन स्यों जो दे रूपी पंछियां नाल रण बाग भरियो है, कि जंगल बाग जेड़े जंग दा मैदान वो एक बाग है, वो इन्हां योधियां रूपी पंछियां नाल भरिया होया चह चहा रहा है। भाग गए गन जैसे बिहंग, ते ओ सारे पंछी एकदम उड़ गए ने, यानी ओ जोधे इउं भज गए ने जिवें पंछी उड़ जांदे ने, मनो नृप टूट के बाज परियो है, मानो राजा खड़ग सिंह बाज आ गया, जिवें बाग विच बाज आ जावे ते पंछियां नूं बेचारियां नूं अपनी जान दी पै जांदी, एकदम उड़ जांदे आ, कोशिश करदे निकल जाइए, कहंदे खड़ग सिंह आया बाज दी तरह जंग दे बाग विच, जंग दे बाग विच जोधिया रूपी पंछी पंछियां तरह उड़ गए हन। दोहरा ए शिव के गण थिर रहे, कहंदे सिर्फ शिव जी दे खास जोधे रह गए, ओ केड़े केड़े सन उन्हां दे नाम दसवें पातशाह लिखदे आ, आत्मन कोप बढ़ाए, ए बड़े अपने आप विच हंकार करदे सन, श्रोमणी जोधे सन ए खलो गए, बाकी निके मोटे भूत प्रेत बेताल जिन जेब वो सब दौड़ के छंड गए। गन छौना गन राज श्री, एक सी छौना गन छौना गन राज श्री, ए नाम ने उन्हां योधियां दे। महावीर मन राए, ए मन राए ए भी बड़ा महावीर है, मन राए इहदी सूखम व्याख्या करिए ते बहुत होर पासे जांदी है, अध्यात्म च जांदी है, साध संगत जी ए मन रूपी राजा साडे अंदर ये भी बड़ा भूत वड्डा प्रेत ही है, कदी ये देवता बन जाता तो कदी ये प्रेत बन जाता, सो इत्थे वह शिवजी की फौज का मनिया गया, कहंदे गण छौना गण राज श्री अते मन राय ये सूर में खड़ गए, बाकी भज गए। हाँ जी, सवैया वीरन की मन श्री गण राय, और इन्हां विचों वीरां दी योधियां दी सिर दी मणि गण राय गणेश है। महाबर वीर फिरियो गण छौना, और महाबली छौना जेड़ा छोटे कद दा उन्हूं कहंदे, बड़ा बली है, बहुत लड़ाका है, शिवजी दा एक गण है उन्हूं छौना कहंदे, निके कद दा छाल मार के टपूसी मार के दुश्मन दे सिर ते चढ़ जांदा, वह जेड़ा छौना है वह भी इस जंग विच खड़िया है सामने खड़ग सिंह दे। लोहत नैन चलियो सिस होत, ये जेड़ा गण छौना है ना एदी बहादुरी बारे महाराज लिख रहे हैं, कहते जो निका जा हुंदा सी ना छे महीनों का दुध चुंघदा सीगा, ते कहते अखा दियां लाल इंज सी जिवें लोहे तत्ता लोहा हुंदा, अग दे विच लोहे नूं पा दिए ते लोहा जिदा दा हो जांदा लाल, एदां दियां गण छौने दियां अखा सी, ते निक्के हुंदिआं दी गल है। हां जी, कियो गह जा जमराज खिलाउना, इन्हें जाके जमदूत नूं फड़ लिया, जमराज नूं धर्मराज नूं, ते ओनू खिलौना बना लिया, जिवें निक्के न्याणे खेडदे ने,
ਕਹਿੰਦੇ ਹੁਣ ਹਿਸਾਬ ਲਾ ਲਓ ਵੀ ਜਿਹਨੇ ਜਮ ਰਾਜ ਨੂੰ ਖਿਡੌਣਾ ਬਣਾਇਆ ਹੋਵੇਗਾ ਉਹ ਕਿੱਡਾ ਕੁ ਬਲੀ ਹੋਵੇਗਾ। ਯਾਨੀ ਜਦੋਂ ਸਾਲ 6 ਮਹੀਨਿਆਂ ਦਾ ਨਿੱਕਾ ਸੀ ਨਾ ਉਹਨੇ ਜਮ ਰਾਜ ਨੂੰ ਖਿਡੌਣਾ ਬਣਾ ਲਿਆ ਸੀਗਾ, ਜਿਹਨੇ ਜਮ ਰਾਜ ਨੂੰ ਖਿਡੌਣਾ ਬਣਾਇਆ ਹੋਵੇਗਾ ਉਹ ਕਿੱਡਾ ਬਲੀ ਹੋਵੇਗਾ। ਉਹ ਖੜਾ ਖੜਗ ਸਿੰਘ ਦੇ ਸਾਹਮਣੇ ਆਵਤ ਭੂਪ ਬਿਲੋਕ ਕੈ ਸਤਰਨਾ, ਰਾਜਾ ਖੜਗ ਸਿੰਘ ਨੇ ਜਦੋਂ ਵੇਖਿਆ ਸਾਹਮਣੇ ਮੇਰੇ ਵੱਡੇ ਵੈਰੀ ਆ ਰਹੇ ਨੇ, ਹਾਂਜੀ ਆਪ ਕੀਓ ਮਨ ਰੰਚਕ ਭਉ ਨਾ, ਉਹਨੇ ਰੰਚਕ ਮਾਤਰ ਵੀ ਭਉ ਨਹੀਂ ਕੀਤਾ, ਡਰਿਆ ਨਹੀਂ ਖੜਗ ਸਿੰਘ। ਹਾਂਜੀ ਮਾਰ ਲਏ ਰਨ ਮੈਂ ਗਣ ਕੇ ਗਣ, ਉਹਨੇ ਗਣੇਸ਼ ਦੇ ਜਿੰਨੇ ਵੀ ਗਣ ਸੀਗੇ ਨਾ ਇੱਕੋ ਤੀਰ ਨਾਲ ਮਾਰ ਸੁੱਟੇ। ਜੁੱਧ ਕੀਓ ਕੇ ਕੀਓ ਕਛਟਾਉਣਾ, ਉਹ ਕਹਿੰਦੇ ਜੰਗ ਕੀਤਾ ਕਿ ਟੂਣਾ ਕੀਤਾ, ਇੱਕੋ ਤੀਰ ਨਾਲ ਇੰਨੇ ਗਣ ਲੰਮੇ ਪਾ ਤੇ ਕੋਈ ਜਾਦੂ ਹੀ ਕੀਤਾ। ਜੁੱਧ ਕੀਓ ਕਿ ਕੀਓ ਕਛਟਾਉਣਾ, ਟੂਣਾ ਟਾਮਣ ਹੁੰਦਾ ਨਾ, ਕਹਿੰਦੇ ਜੁੱਧ ਕੀਤਾ ਕਿ ਕੋਈ ਜਾਦੂ ਕੀਤਾ। ਹਾਂਜੀ ਚੌਪਈ ਤਬ ਹਰ ਲੱਖ ਕਹਿ ਸਰ ਸੋ ਮਾਰਿਓ, ਤਾਂ ਕਹਿੰਦੇ ਵੈਰੀ ਨੂੰ ਤੀਰ ਮਾਰਿਆ, ਜਿਹੇ ਕੁਦ੍ਰਿਸ਼ਟ ਨ੍ਰਿਪ ਔਰ ਨਿਹਾਰਿਓ, ਜਿਹੜੇ ਪਾਸੇ ਰਾਜਾ ਖੜਗ ਸਿੰਘ ਕਰੂਰ ਦ੍ਰਿਸ਼ਟੀ ਨਾਲ ਦੇਖਦਾ ਸੀ, ਪੁਨ ਗਣੇਸ਼ ਕੋ ਨ੍ਰਿਪ ਲਲਕਾਰਿਓ, ਫਿਰ ਗਣੇਸ਼ ਨੂੰ ਲਲਕਾਰਿਆ ਸ਼ਿਵ ਜੀ ਨੇ, ਤ੍ਰਸਤ ਭਇਓ ਤਜ ਜੁੱਧ ਪਧਾਰਿਓ, ਓਏ ਹਾਥੀ ਦੇ ਮੂੰਹ ਵਾਲਿਆ ਤੂੰ ਕੀ ਕਰਦਾ ਆ ਜਾ ਮੇਰੇ ਯਾਰ, ਕਹਿੰਦਾ ਤੇ ਗਣੇਸ਼ ਡਰ ਗਿਆ, ਗਣੇਸ਼ ਡਰ ਕੇ ਭੱਜ ਗਿਆ ਲਲਕਾਰ ਸੁਣ ਕੇ। ਹਾਂਜੀ ਜਪ ਸਿਵ ਜੂ ਕਸ਼ ਸੰਗਿਆ ਪਾਈ, ਇਹਨਾਂ ਨੂੰ ਸ਼ਿਵ ਜੀ ਨੂੰ ਹੋਸ਼ ਆ ਗਈ, ਥੋੜੀ ਬੇਹੋਸ਼ ਪਿਆ ਸੀਗਾ, ਡਿੱਗਾ ਸੀ ਵਿਚਾਰੇ ਦਾ ਸਾਰਾ ਕੁਝ ਖਿਲ ਰਿਹਾ ਪਿਆ ਸੀ। ਸ਼ਿਵ ਜੀ ਨੇ ਆਪਣਾ ਤਰਸੂਲ ਚੁੱਕਿਆ, ਆਪਣਾ ਸੱਪ ਸੁੱਪ ਗਲ ਚ ਫਿਰ ਪਾਏ, ਫਿਰ ਜੂੜਾ ਕੀਤਾ, ਫਿਰ ਥੋੜੀ ਜੀ ਹੋਸ਼ ਚ ਆਇਆ ਸੀ। ਹਾਂਜੀ ਭਾਜ ਗਯੋ ਤਜ ਦਈ ਲੜਾਈ, ਕਹਿਣ ਲੱਗਾ ਵੀ ਹੁਣ ਤੇ ਲੜਨ ਦਾ ਫਾਇਦਾ ਹੀ ਕੋਈ ਨੀ, ਭੱਜਣ ਚ ਹੀ ਫਾਇਦਾ। ਸ਼ਿਵ ਜੀ ਹੋਸ਼ ਆ ਕੇ ਭੱਜ ਗਿਆ, ਲੜਾਈ ਛੱਡ ਦਿੱਤੀ। ਔਰ ਸਗਲ ਡਰ ਕੇ ਗਨ ਭਾਗੇ, ਜਦੋਂ ਸ਼ਿਵ ਜੀ ਭੱਜ ਗਿਆ ਪਿੱਛੇ ਉਹਦੀ ਫੌਜ ਨੇ ਕਿੱਥੇ ਲੁਕਣਾ ਸੀ, ਸਾਰੇ ਗਨ ਭੱਜ ਗਏ। ਐਸੋ ਕੋ ਪਟ ਆਵੇ ਆਗੇ, ਇਹੋ ਜਿਹਾ ਹੁਣ ਕਿਹੜਾ ਸੂਰਮਾ ਜਿਹੜਾ ਅੱਗੇ ਆਵੇ, ਜਦੋਂ ਉਹਨਾਂ ਦਾ ਮਹਾਬਲੀ ਯੋਧਾ ਸ਼ਿਵ ਜੀ ਭੱਜ ਗਿਆ, ਗਣੇਸ਼ ਭੱਜ ਗਿਆ, ਸਵਾਮੀ ਕਾਰਤਿਕ ਭੱਜ ਗਿਆ, ਛੋਨਾ ਭੱਜ ਗਿਆ ਜਿਹਨੇ ਜਮਦੂਤ ਭਜਾ ਤੇ ਸੀ, ਜਮਦੂਤਾਂ ਨੂੰ ਖਿਡੌਣੇ ਬਣਾ ਲਿਆ ਸੀ, ਉਹ ਵੀ ਭੱਜ ਗਿਆ, ਫਿਰ ਕਿਹਨੇ ਖੜਨਾ ਸੀ ਕਹਿੰਦੇ। ਹਾਂਜੀ ਚੌਪਈ ਜਬ ਹੈ ਕ੍ਰਿਸ਼ਨ ਸ਼ਿਵ ਭਜਤ ਨਿਹਾਰਿਓ, ਜਦੋਂ ਕ੍ਰਿਸ਼ਨ ਨੇ ਵੇਖਿਆ ਵੀ ਸ਼ਿਵ ਜੀ ਵੀ ਭੱਜ ਚੱਲੇ ਨੇ, ਇਹ ਆਪਣੇ ਹਿਰਦੇ ਵਿਚਾਰਿਓ, ਭਗਵਾਨ ਕ੍ਰਿਸ਼ਨ ਜੀ ਨੇ ਮਨ ਚ ਸੋਚਿਆ ਅਬ ਹਾਂ ਆਪਣ ਇਹ ਸੰਗ ਲੜੋ, ਹੁਣ ਮੈਨੂੰ ਆਪ ਹੀ ਲੜਨਾ ਪੈਣਾ ਇਹਦੇ ਨਾਲ, ਕਹਿ ਅਰ ਮਾਰੋ ਕਹਿ ਲੜ ਮਰੋ, ਜਾਂ ਤਾਂ ਇਹਨੂੰ ਹੁਣ ਮਾਰਾਂਗਾ ਮੈਂ ਖੜਗ ਸਿੰਘ ਨੂੰ, ਤੇ ਜਾਂ ਹੁਣ ਮੈਂ ਖੜਗ ਸਿੰਘ ਦੇ ਹੱਥੋਂ ਮਰ ਜਾਵਾਂਗਾ, ਬਹੁਤ ਲੰਮਾ ਹੋ ਗਿਆ ਯੁੱਧ। ਹਾਂਜੀ ਤਬ ਤਿਹ ਸੋ ਹੈ ਹਰ ਜੂ ਗਯੋ, ਜਦੋਂ ਸ਼ਿਵ ਜੀ ਕ੍ਰਿਸ਼ਨ ਜੀ ਇਹ ਸੋਚ ਰਹੇ ਸਨ, ਸਾਹਮਣੇ ਸ਼ਿਵ ਜੀ ਆ ਗਏ। ਰਾਮ ਭਨੈ ਅਤ ਯੁੱਧ ਮਚਾਇਓ, ਕਹਿੰਦੇ ਕ੍ਰਿਸ਼ਨ ਜੀ ਨੇ ਜਾ ਕੇ ਜਦੋਂ ਯੁੱਧ ਸ਼ੁਰੂ ਕੀਤਾ ਤੇ ਸ਼ਿਵ ਜੀ ਭੱਜ ਗਏ, ਤਬ ਤਿੰਨ ਤੱਕ ਤਿਹ ਬਾਣ ਲਗਾਇਓ, ਤਾਂ ਖੜਗ ਸਿੰਘ ਨੇ ਤੀਰ ਮਾਰਿਆ, ਸਿਅੰਦਰ ਤੇ ਹਰ ਭੂਨ ਗਿਰਾਇਓ, ਤੇ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿੰਦੇ ਰੱਥ ਤੋਂ ਥੱਲੇ ਸੁੱਟ ਦਿੱਤਾ ਖੜਗ ਸਿੰਘ ਨੇ। ਸਵਈਆ ਜਾ ਪ੍ਰਭ ਕਾ ਨਿਤ ਬ੍ਰਹਮ ਸਚੀ ਪਤ, ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਜਿਸ ਪਰਮੇਸ਼ਰ ਨੂੰ ਬ੍ਰਹਮਾ ਜਪਦਾ ਹੈ, ਸ਼ਿਵ ਜੀ ਜਪਦਾ ਹੈ, ਸਚੀ ਪਤ ਇੰਦਰ ਜਪਦਾ ਹੈ, ਸ੍ਰੀ ਸਨਕਾਦਿਕ ਹੂੰ ਜਪ ਕੀਨੋ, ਉਹ ਸਨਕਾਦਿਕ ਸਨਕ ਸਨੰਦਨ ਸਨਾਤਨ ਦੇ ਸੰਤ ਕੁਮਾਰ ਬ੍ਰਹਮਾ ਦੇ ਮਾਨਸ ਪੁੱਤਰ ਹਰ ਵੇਲੇ ਜਿਹਦਾ ਨਾਮ ਜਪਦੇ ਹਨ, ਸੂਰ ਸਸੀ ਸੁਰ ਨਾਰਦ ਸਾਰਦ, ਜਿਸ ਨੂੰ ਸੂਰਜ ਵੀ ਜਪਦਾ ਹੈ, ਜਿਸ ਨੂੰ ਚੰਦਰਮਾ ਵੀ ਜਪਦਾ ਹੈ, ਜਿਸ ਨੂੰ ਨਾਰਦ ਵੀ ਜਪਦਾ ਹੈ, ਜਿਸ ਨੂੰ ਸਾਰਦਾ ਜਪਦੀ ਹੈ, ਰਾਹੀ ਕੇ ਧਿਆਨ ਵਿਖੇ ਮਨ ਦੀਨੋ, ਸਭ ਦੇਵੀ ਦੇਵਤੇ ਜਿਸ ਪ੍ਰਭੂ ਦਾ ਧਿਆਨ ਧਰਦੇ ਹਨ, ਖੋਜਤ ਹੈ ਜਿਹ ਸਿੱਧ ਮਹਾਮੋਨ, ਜਿਸ ਪਰਮੇਸ਼ਰ ਨੂੰ ਸਿੱਧ ਮਹਾਮੁਨੀ ਤਪੀਸਰ ਖੋਜਦੇ ਹਨ, ਖੋਜ ਥੱਕੇ ਸਭ ਹੀ ਖੁਜੀਆ, ਸੁਰਹਾਰ ਕਰੇ ਹਰ ਹਾਥ ਨਾ ਆਇਓ। ਹਾਂਜੀ ਵਿਆਸ ਪਰਾਸੁਰ ਭੇਦ ਨਾ ਚੀਨੋ, ਵੇਦ ਵਿਆਸ ਵਰਗੇ ਪਰਾਸੁਰ ਮੁਨੀ ਵਰਗੇ ਜਿਸ ਦਾ ਭੇਦ ਨਹੀਂ ਪਾ ਸਕੇ, ਸੋ ਖੜਗੇ ਅਯੋਧਨ ਮੈਂ, ਅੱਜ ਉਸ ਭਗਵਾਨ ਨੂੰ ਖੜਗ ਸਿੰਘ ਨੇ ਜੰਗ ਦੇ ਮੈਦਾਨ ਵਿੱਚ ਕਰ ਮੋਹਿਤ ਕੇਸਨ ਤੇ ਗਹਿਲੀਨੋ, ਕਹਿੰਦੇ ਪਹਿਲਾਂ ਰੱਥ ਤੋਂ ਥੱਲੇ ਸੁੱਟਿਆ ਤੇ ਉੱਠਣ ਲੱਗੇ ਤੇ ਜਾ ਕੇ ਕੇਸ ਫੜ ਲਏ, ਕੇਸਾਂ ਤੋਂ ਭਗਵਾਨ ਕ੍ਰਿਸ਼ਨ ਜੀ ਦੇ ਜੂੜੇ ਤੋਂ ਆ ਕੇ ਖੜਗ ਸਿੰਘ ਨੇ ਕਾਬੂ ਕਰ ਲਿਆ। ਹਾਂਜੀ ਸਵਈਆ
मार बकी बक और अगासुर जेड़े कृष्ण जिसने बकी नू मारिया सी पूतना नू मारिया सी अगासुर नू मारिया सी तेनक को पल में बद कीनो और तेनक दैंत दा बद कीता सी केसी बछासुर मुष्ट चंदूर केसी दैंत मारिया सी बछासुर मारिया सी ते मुष्ट चंदूर पहलवान कंस दे मारे सन जिस कृष्ण ने चक चूर सुनियो पर तीनो बड़े बड़े जोधे चकना चूर कर देते सी जिस कृष्ण जी ने श्री हर सत्र अनेक हने जिस कृष्ण ने सैकड़े दुश्मन मारे सी हजारा बैरी मारे सी देह कौन गने कल श्याम पर बीनो दसवें पातशाह कहते कृष्ण ने किदे के दुश्मन मारे सी गिनती कोई कर नहीं सकता कौन करेगा कंस को केसन ते गह केसव अज ओस भगवान कृष्ण नु खड़ग सिंह ने केसा तो फड़ लिया क्यों फड़िया गुरु साहब कहते हैं कि कृष्ण ने कंस नू केसा तो फड़ के ही मारिया सी कंस केसी पकड़ गिराया हां जी ऊप मनो बदलो वह लीनो अज राजे ने कृष्ण दे केस फड़ लए मानो बदला ले लिया भी तू साडा जोधा मारिया सी कंस केसा तो फड़ के लै मैं तेनू मारन लगा हां हुण हां जी सवैया चिंत करी जित मैं ते भूपत पर जदों खड़ग सिंह तलवार मारन लगा फड़ के ते खड़ग सिंह नू चिंता हो गई खड़ग सिंह नू की चिंता होई सुनो जरा जो एह कहो अब हां बस कह हां कंस सोचदा है खड़ग सिंह सोचदा है जे मैं हुण इस कृष्ण नू मार दिता सैन सबे भज है जब ही ए मर गया इहदी फौज सारी भज जाएगी मेरे सारे दुश्मन भज जाणगे तब का संग जाए कै युद्ध मचै हां मैं जग के दे नाल करांगा तब का संग जाए कै युद्ध मचै हां जे कृष्ण मर गया कृष्ण दी फौज भजेगी ते फिर मैं लड़ाई के दे नाल करांगा मेरा मुकाबला करन वाला होर कौन है यही तो है जिहदे करके एडा वड्डा मैं युद्ध कर रहा मेरा अखाड़ा गर्म है जे ये भज गया तो मेरा तो कोई काम ही कोई नहीं रह गया फिर दुनिया से हाँ जी हाँ किह पै कर हूं बहुकाए ना फिर मैं केदे ते वार करांगा मैं केदे ते तीर चलावांगा मैं केदे ते देग चलावांगा जे मेरा कोई दुश्मन ही ना रहा था हाँ जी बाके हाँ काए सनंग मुख कह हाँ केदे हाथों मैं तीर सवांगा ते केदे वार अपने शरीर ते चलांगा जे दुश्मन ही ना रहा कौन मैनू मारेगा ते कौन मेरी मार खाएगा जे अज मैं कृष्ण नू मार देता ते फिर मेरा काम बंद हो जाएगा जंग करन दा हां जी छाट दयो कहियो जाहो चले ए सोच के तलवार उत्ते ही रोक ली मारिया ने ते केसां नू छड़ देता कहंदे जाओ कृष्ण चले जाओ हां जी हार तो समसूर कहू नहीं पैहा कृष्ण जी तेरे वर्गा जोधा किथों लभेगा मैनू जेड़ा मेरे सामने अड़िया होया जे तेनू मार देता फिर मेरा काम खराब हो जाना मैं तेनू इस करके छड़ रहा भी जा होर फौजा लै के आ ता कि आप जंग का अखाड़ा जरा होर गर्म करिए कहिंदा हां जी सवैया पौरख जैसो बड़ो की भूप कहिंदे जेहो जिहा बल राजे खड़ग सिंह ने कीता दुनिया दे जंग कीता हां जी ना आगे किसी नृप ऐसो कियो अगे किसे सूरमे ने किसे राजे ने एदा नहीं कीता भट पेख कै भाज गए सिगरे बड़े बड़े बली योधे अवतारी पुरुष भज गए जेहदे सामने शिव जी वर्गे भज गए जम भज गए वर्ण भज गया सूरज चंद्रमा भज के जेदे सामने किड्डा कु बली सी कहंदे धन बान ना पान लियो कोई सूरमा हौसला ही नहीं करता भी तीर कमान लै के सामने आ जावे हुण हथियार उतार चले विसुं पार कई ते बेचारे शस्त्र ही छड के कहंदे बस अज तो बाद हथियार नहीं चुकने घर चलिए चल के खेती बाड़ी कर लांगे हुण आपां मुड़ के लड़ाई नहीं करनी कहंदे रथी रथ तार डरात हीओ कहंदे रथियां ने अपने रथ छड़ दिते हाथियां ने हाथी छड़ते घोड़िया ने घोड़वान सवार ने घोड़े छड़ते ते शस्त्रधारियां ने शस्त्र छड़ते एने डर गए बेचारे रण में खड़गेस बली बल कह रण दे विच खड़ी खड़ग खड़ग सिंह ने बली ने बल नाल अपनो करके हार छाड़ दियो शिव भगवान कृष्ण नु अपने अधीन करके केसा नु फड़ के अपने अधीन करके छड़ता हालांकि वह मार सकता सी पर उन्हें आख्या नहीं इन्हू मारिया मेरा जंग का अखाड़ा इत्थे ही खत्म हो जाएगा ठंडा पै जाएगा इन्हू बचावांगा तो जंग होएगा
तो कृष्ण नु छड़ देता है एक डग सूरमा होवेगा मारे कहिंदे चौपाई छाड़ केस ते जब हर दयो जदों केसा नु छड़ देता कृष्ण जी नु लज्जत भयो बिसर बल गयो कृष्ण जी बहुत शर्मिंदे हो शर्मसार हो गए कहिंदे अपने शरीर दा बल एवें मैं मारी गया जिउंदिया नहीं समझदे अपने आप तब ब्रह्मा प्रत्यक्ष होए आयो जदों कृष्ण जी उदास हो गए निमोह झोने हो गए शर्मिंदे जे हो गए लज्जित हो गए शरीर दे विच जिवें साह साती नहीं रहा एदां हो गया भी मेरे दा की बन गया मैनू केसा नू फड़ के उहदे ने छड़ दिता जे मार दिंदा तां भी गल होर सी ए मैनू मारिया भी नहीं ते मैनू मारिया तो भी बुरा कर दिता एदां कृष्ण जी दा तरेड़ी तरेड़ी होए शरीर दा पसीना छुटिया पिया सामने ब्रह्मा जी प्रगट हो गए। हां जी कृष्ण ताप तिन सकल मिटायो जदों ब्रह्मा ने आके कृष्ण नु दर्शन दिते ते कृष्ण दी चिंता दूर कीती। हां जी चौपाई कहे कृष्ण स्यों एह बिद बैना ब्रह्मा जी कृष्ण जी नु इउं कहिंदे हन लाज करो नहीं पंकज नैना हे कमल नैन प्रभु हे कृष्ण भगवान जी तुसी शर्म ना करो ए जंग दे मैदान च इस तरह हुंदा ही हुंदा है। ਇਹ ਪੌਰਖ ਹਾਂ ਤੋਹੇ ਸੁਣਾਉ ਮੈਂ ਤੈਨੂੰ ਇਹਦੇ ਬਾਰੇ ਦੱਸਦਾ ਹਾਂ ਇਹ ਤੇ ਤੋ ਕਹ ਅਭੇ ਰਜਾਉ ਫਿਰ ਤੁਸੀਂ ਖੁਸ਼ ਹੋਵੋਗੇ ਜਦੋਂ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ। ਹਾਂਜੀ ਬ੍ਰਹਮਾ ਬਾਚ ਬ੍ਰਹਮਾ ਜੀ ਕਹਿੰਦੇ ਹਨ ਟੋਟਕ ਜਬ ਹੀ ਇਹ ਭੂਪਤ ਜਨਮ ਲਿਓ ਹੇ ਕ੍ਰਿਸ਼ਨ ਜੀ ਜਦੋਂ ਇਹ ਰਾਜਾ ਖੜਗ ਸਿੰਘ ਮਾਂ ਦੇ ਪੇਟ ਤੋਂ ਜੰਮਿਆ ਸੀ ਤਜ ਧਾਮ ਤਬੈ ਬਨਵਾਸ ਕੀਓ ਛੋਟੀ ਉਮਰ ਵਿਚ ਹੀ ਇਹ ਘਰ ਛੱਡ ਕੇ ਜੰਗਲ ਨੂੰ ਚਲਾ ਗਿਆ ਸੀ ਤਪ ਕਰਨ ਲਈ ਤਪਸਾ ਕਰਕੇ ਜਗ ਮਾਤ ਰਜਾਇਓ ਇਹਨੇ ਚੰਡੀ ਦੀ ਉਪਾਸ਼ਨਾ ਕੀਤੀ ਪ੍ਰਥਮ ਭਗਵਤੀ ਸਿਮਰ ਕਰ ਇਹਨੇ ਉਸ ਅਕਾਲ ਪੁਰਖ ਦੀ ਸ਼ਕਤੀ ਨੂੰ ਚੰਡਕਾ ਨੂੰ ਅਰਾਧਿਆ ਸੀ ਤੇ ਉਸ ਨੂੰ ਪ੍ਰਸੰਨ ਕੀਤਾ ਸੀ। ਹਾਂਜੀ ਮਹਿ ਤੇ ਹਰ ਜੀਤਨ ਕੋ ਵਰ ਪਾਇਓ ਉਸ ਚੰਡੀ ਤੋਂ ਇਹਨੇ ਵਰ ਰਿਹਾ ਸੀ ਵੀ ਮੈਂ ਦੁਸ਼ਮਣ ਸਾਰੇ ਹੀ ਜਿੱਤ ਲਵਾਂ। ਹਾਂਜੀ ਚੌਪਈ ਇਹ ਕੇ ਵਧ ਕੋ ਇੱਕ ਉਪਾਈ ਬਸ ਇਹ ਨਹੀਂ ਇਸ ਤਰ੍ਹਾਂ ਮਰਨ ਵਾਲਾ ਇਹਦੀ ਮੌਤ ਦਾ ਇੱਕ ਉਪਾਅ ਹੈ ਉਹ ਮੈਂ ਤੁਹਾਨੂੰ ਦੱਸਦਾ ਹਾਂ। ਹਾਂਜੀ ਸੋ ਪ੍ਰਭ ਤੋ ਕਹੋ ਕਹਿਤ ਸੁਣਾਈ ਹੇ ਕ੍ਰਿਸ਼ਨ ਜੀ ਉਹ ਮੈਂ ਤੁਹਾਨੂੰ ਸੁਣਾਉਂਦਾ ਹਾਂ ਸੁਣੋ ਜਰਾ ਬਿਸ਼ਨ ਆਏ ਜੋ ਯਾ ਸੰਗ ਲੜੈ ਇਹਦੇ ਨਾਲ ਜੇ ਵਿਸ਼ਨੂੰ ਵੀ ਆ ਕੇ ਲੜੇ ਨਾ ਵਿਸ਼ਨੂੰ ਵੀ ਹਾਂਜੀ ਦਾਹ ਭਜਾਵੇ ਬਿਲਮ ਨਾ ਕਰੇ ਉਹਨੂੰ ਵੀ ਭਜਾ ਦੇਗਾ ਇਹਨੂੰ ਕੋਈ ਵੀ ਤਾਕਤ ਨਹੀਂ ਹਰਾ ਸਕਦੀ ਸ਼ਿਵ ਜੀ ਤੁਹਾਡੇ ਸਾਹਮਣੇ ਭੱਜ ਗਿਆ ਹੁਣ ਤੁਸੀਂ ਵਿਸ਼ਨੂੰ ਨੂੰ ਬੁਲਾਓਗੇ ਉਹ ਵੀ ਹਾਰ ਜਾਏਗਾ ਮੈਂ ਵੀ ਨਹੀਂ ਇਹਦੇ ਨਾਲ ਲੜ ਸਕਦਾ ਇਹਦਾ ਮੁਕਾਬਲਾ ਏਦਾਂ ਹੋਣਾ ਨਹੀਂ। ਜੋ ਭਾਈ ਇੰਦਰ ਦੁਆ ਦਸ ਭਾਨ ਬੁਲਾਵੋ ਹੁਣ ਜੀ ਕਰੋ ਸਾਰੇ ਦੇਵਤਿਆਂ ਨੂੰ ਦੁਬਾਰਾ ਸੱਦੋ ਇੰਦਰ ਨੂੰ ਬੁਲਾਓ ਤੇ ਬਾਰਾਂ ਸੂਰਜਾਂ ਨੂੰ ਵੀ ਬੁਲਾਓ ਰੁਦਰ ਗਿਆਰਾਂ ਮਿਲ ਕਰ ਤਾਵਹੋ ਔਰ ਗਿਆਰਾਂ ਰੁਦਰ ਜਿਹੜੇ ਹਨ ਉਹਨਾਂ ਨੂੰ ਵੀ ਬੁਲਾ ਲਓ ਉਹ ਵੀ ਇਕੱਠੇ ਹੋ ਕੇ ਹਮਲਾ ਕਰਨ ਸੋਮ ਸੋ ਜਮ ਅੱਠ ਬਸ ਜੋਦੇ ਔਰ ਚੰਦਰਮਾ ਨੂੰ ਵੀ ਬੁਲਾ ਲਓ ਤੇ ਅੱਠੇ ਜਿਹੜੇ ਵਸੂ ਨੇ ਉਹਨਾਂ ਨੂੰ ਵੀ ਬੁਲਾ ਲਓ ਤੇ ਜਮਾ ਨੂੰ ਵੀ ਬੁਲਾ ਲਓ ਧਰਮਰਾਜ ਨੂੰ ਵੀ ਬੁਲਾ ਲਓ ਐਸੀ ਬੇਦ ਬੇਦ ਹਰ ਹੈ ਪਰ ਬੋਧੇ ਇਸ ਤਰ੍ਹਾਂ ਦੀ ਤੁਸੀਂ ਗੱਲ ਕਰੋ ਜਿੱਦਾਂ ਮੈਂ ਤੁਹਾਨੂੰ ਦੱਸਦਾ ਹਾਂ। ਸੋਰਠਾ ਇਹ ਸਭ ਸੁਭਟ ਬੁਲਾਏ ਇਹ ਸਾਰੇ ਵੱਡੇ ਜੋਧੇ ਸ਼ਿਵ ਜੀ ਸਵਾਮੀ ਕਾਰਤਿਕ ਗਣੇਸ਼ ਜਿਹੜੇ ਭੱਜ ਗਏ ਨੇ ਦੁਬਾਰਾ ਬੁਲਾਓ ਸੂਰਜ ਨੂੰ ਬੁਲਾਓ ਚੰਦਰਮਾ ਨੂੰ ਬੁਲਾਓ ਇੰਦਰ ਨੂੰ ਬੁਲਾਓ ਗਿਆਰਾਂ ਰੁਦਰਾਂ ਨੂੰ ਬੁਲਾਓ ਅੱਠ ਪਸ਼ੂਆਂ ਨੂੰ ਬੁਲਾਓ ਜਮਦੂਤਾਂ ਨੂੰ ਬੁਲਾਓ ਮੌਤ ਨੂੰ ਬੁਲਾਓ ਸਾਰਿਆਂ ਨੂੰ ਬੁਲਾਓ। ਹਾਂਜੀ ਜੁੱਤ ਕਾਜ ਰਣ ਪ੍ਰਗਟ ਇਹ ਸਾਰੇ ਪ੍ਰਗਟ ਹੋ ਕੇ ਜੁੱਤ ਦੇ ਮੈਦਾਨ ਚ ਆ ਜਾਣ ਇਕੱਠੇ ਹੀ ਆ ਜਾਣ। ਹਾਂਜੀ ਆਪਣੇ ਦਲ ਹੇ ਜਗਾਏ ਆਪਣੇ ਆਪਣੇ ਦਲ ਲੈ ਕੇ ਆਉਣ ਸਾਰੇ ਕਹੋ ਜੂਜ ਇਹ ਕਰੇ ਇਹਨਾਂ ਨੂੰ ਕਹਿ ਦਿਓ ਵੀ ਤੁਸੀਂ ਸਾਰੇ ਜੰਗ ਕਰੋ ਇਹਦੇ ਨਾਲ ਚੌਪਈ ਉਨ ਅਪਛਰਾ ਸਕਲ ਬੁਲਾਵੋ ਫਿਰ ਇੱਕ ਕੰਮ ਹੋਰ ਕਰੋ ਸਵਰਗ ਦੀਆਂ ਮੋਹਣੀਆਂ ਅਪਛਰਾਵਾਂ ਉਰਵਸ਼ੀ ਮੇਨਕਾ ਅਰੰਭਾ ਤੇ ਉਹਨਾਂ ਤੋਂ ਇਲਾਵਾ ਹੋਰ ਜਿਹੜੀਆਂ ਸੁੰਦਰ ਸੁੰਦਰ ਇਸਤਰੀਆਂ ਨੇ ਸਾਰੀਆਂ ਬੁਲਾ ਲਓ ਇਹ ਕੀ ਅਗਰਜ ਦ੍ਰਿਸ਼ਟ ਨਚਾਵੋ ਤੇ ਇਹਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਡਾਂਸ ਕਰਨ ਤੇ ਨੱਚਣ ਦੇ ਨਾਲ ਕਾਮਦੇਵ ਕਹੋ ਆਇਸ ਤੀਜੈ ਉਧਰੋਂ ਕਾਮਦੇਵ ਨੂੰ ਕਹੋ ਕਾਮਦੇਵ ਨੂੰ ਆਗਿਆ ਦਿਓ ਯਾ ਕੋ ਚਿੱਤ ਮੋਹੇ ਕਰ ਲੀਜੈ ਤੇ ਕਾਮਦੇਵ ਇਹਦਾ ਚਿੱਤ ਮੋਹਿਤ ਕਰੋ ਇਹਦੇ ਮਨ ਨੂੰ ਇਸਤਰੀਆਂ ਵਾਲੇ ਪਾਸੇ ਨਾਚ ਗਾਣੇ ਵਾਲੇ ਪਾਸੇ ਲਾਓ। ਹਾਂਜੀ ਦੋਹਰਾ ਤਬੇ ਕ੍ਰਿਸ਼ਨ ਸੋਊ ਕੀਓ ਕ੍ਰਿਸ਼ਨ ਜੀ ਨੇ ਫਿਰ ਇਹ ਹੀਲਾ ਕੀਤਾ ਦੁਸ਼ਮਣ ਨੂੰ ਮਾਰਨ ਲਈ ਕੀ ਕੁਝ ਹੁੰਦਾ ਇਹ ਮਹਾਰਾਜ ਸੱਚੇ ਪਾਤਸ਼ਾਹ ਦੱਸ ਰਹੇ ਨੇ ਖਾਲਸੇ ਨੂੰ ਸੁਚੇਤ ਕਰ ਰਹੇ ਨੇ ਵੀ ਏਦਾਂ ਵੀ ਹੁੰਦਾ
ਕਹਿੰਦੇ ਫਿਰ ਕ੍ਰਿਸ਼ਨ ਜੀ ਨੇ ਉਹ ਚਾਲ ਚੱਲੀ। ਹਾਂਜੀ, ਜੋ ਬ੍ਰਹਮਾ ਸਿੱਖ ਦੀਨ, ਜੋ ਬ੍ਰਹਮਾ ਨੇ ਸਿੱਖਿਆ ਦਿੱਤੀ ਕ੍ਰਿਸ਼ਨ ਨੇ ਉਹੀ ਚਾਲ ਚੱਲੀ, ਕੁਟਲ ਨੀਤੀ ਵਰਤੀ ਹੈ ਫਿਰ। ਹਾਂਜੀ, ਇੰਦਰ ਸੂਰ ਸਭ ਰੁਦਰ ਬਸ, ਇੰਦਰ ਨੂੰ ਸੱਦਿਆ ਹੈ, ਬਾਰਾਂ ਸੂਰਜਾਂ ਨੂੰ, ਗਿਆਰਾਂ ਰੁਦਰਾਂ ਨੂੰ ਸੱਦਿਆ ਹੈ, ਜਮਹੇ ਬੋਲ ਕਰ ਲੀਨ, ਅੱਠ ਵਸੂਆਂ ਨੂੰ ਤੇ ਜਮਾਂ ਨੂੰ ਬੁਲਾ ਲਿਆ ਵੀ ਆ ਜਾਓ ਸਾਰੇ, ਹੁਣ ਆਪਾਂ ਇਕੱਠੇ ਹੋ ਕੇ ਹਮਲਾ ਕਰਾਂਗੇ, ਹੁਣ ਆਪਣੀ ਹਾਰ ਨਹੀਂ ਹੋਵੇਗੀ। ਚੌਪਈ ਨਿਕਟ ਸਿਆਮ ਕੇ ਤਾਬ ਸਭ ਆਏ, ਇਹ ਸਾਰੇ ਫਿਰ ਕ੍ਰਿਸ਼ਨ ਦੇ ਕੋਲ ਆ ਗਏ ਨੇ। ਕ੍ਰੋਧ ਹੋਏ ਮਨ ਜੁੱਧ ਹਿਤਾਏ, ਗੁੱਸਾ ਸਾਰਿਆਂ ਨੂੰ ਬੜਾ ਵੀ ਅਸੀਂ ਹਾਰ ਕੇ ਭੱਜੇ ਹੋਏ ਆ, ਕਹਿੰਦੇ ਦੱਸੋ ਕੋਈ ਹੀਲਾ ਇਹਨੂੰ ਮਾਰੀਏ। ਹਾਂਜੀ, ਇਹ ਤਾਂ ਸਭ ਮਿਲ ਕੇ ਯੁੱਧ ਮਚਾਇਓ, ਇਸ ਤਰ੍ਹਾਂ ਸਾਰਿਆਂ ਨੇ ਫਿਰ ਇਕੱਠੇ ਹੋ ਕੇ ਯੁੱਧ ਮਚਾ ਦਿੱਤਾ। ਉੱਤ ਅਪਛਰਾ ਨਭ ਚਰ ਲਾਇਓ, ਉਦੋਂ ਸਵਰਗ ਦੀਆਂ ਸਾਰੀਆਂ ਮੋਹਣੀਆਂ ਆ ਗਈਆਂ, ਅਪਛਰਾਂ ਆ ਗਈਆਂ, ਉਹ ਸੁਰਗੈ ਦੀਆਂ ਮੋਹਣੀਆਂ ਅਪਸ਼ਰਾਂ ਆ ਕੇ ਸਾਹਮਣੇ ਨ੍ਰਿਤਕਾਰੀ ਕਰਨ ਲੱਗੀਆਂ, ਨੱਚਣ ਤੇ ਗਾਣ ਲੱਗੀਆਂ, ਉਹਨਾਂ ਨੇ ਆਪਣਾ ਰੰਗ ਅਖਾੜਾ ਜਿਹੜਾ ਸੀ ਉਹ ਪਖਾ ਦਿੱਤਾ ਹੈ। ਹਾਂਜੀ, ਸਵਈਆ ਕਹਿ ਕਹਿ ਕਟਾਸ਼ ਨੱਚੇ ਤੇ ਉਪਾਮਨ, ਉਹ ਅੱਖਾਂ ਦੇ ਇਸ਼ਾਰੇ ਕਰ ਕਰਕੇ ਨੱਚਦੀਆਂ ਨੇ, ਭਾਵਨ ਜੋ ਮਨ ਨੂੰ ਭਾ ਜਾਣ, ਜੋ ਮਨ ਨੂੰ ਮੋਹ ਲੈਣ ਨੂੰ ਭਾਵਨ ਕਹਿੰਦੇ ਨੇ। ਹਾਂਜੀ, ਗੀਤ ਸਭੈ ਮਿਲ ਕੇ ਸੁਰ ਗਾਵੇ, ਔਰ ਬੜੀਆਂ ਸੁਰੀਲੀ ਆਵਾਜ਼ ਚ ਗਾਉਂਦੀਆਂ ਨੇ, ਉਹਨਾਂ ਦੇ ਨਾਲ ਗਵਈਏ ਗਾਉਂਦੇ ਨੇ ਰਾਗਾਂ ਦੇ ਵਿੱਚ। ਬੀਨ ਪਖਾਵਜ ਤਾਲ ਵਜੇ ਡਫ, ਬੀਨਾਂ ਵੱਜਦੀਆਂ ਨੇ, ਸਤਾਰਾਂ ਵੱਜਦੀਆਂ ਨੇ, ਪਖਾਵਜ ਵੱਜਦੇ ਨੇ, ਡਫਾਂ ਵੱਜਦੀਆਂ ਨੇ, ਸੁਰੀਲੇ ਗਾਵਾਜੇ ਵੱਜ ਰਹੇ ਨੇ। ਭਾਂਤ ਅਨੇਕਾਂ ਭਾਵ ਦਿਖਾਵੇ, ਅਨੇਕਾਂ ਪ੍ਰਕਾਰ ਦੇ ਭਾਵ ਭਾਵ ਦਿਖਾਉਂਦੀਆਂ ਨੇ, ਜਿੰਨਾ ਵੀ ਸ਼ਿੰਗਾਰ ਰਸ ਦਾ ਸਾਰਾ ਅਡੰਬਰ ਹੈ ਨਾਚ ਗਾਣੇ ਦਾ ਉਹ ਸਾਰਾ ਕਰਦੀਆਂ ਨੇ। ਹਾਂਜੀ, ਸਾਰੰਗ ਸੋਰਠ ਮਾਲ ਸ੍ਰੀ, ਕਿਹੜੇ ਕਿਹੜੇ ਰਾਗ ਗਾਉਂਦੀਆਂ ਦਸਵੇਂ ਪਾਤਸ਼ਾਹ ਕਹਿੰਦੇ ਸਾਰੰਗ ਰਾਗ ਗਾਉਂਦੀਆਂ ਨੇ, ਸੋਰਠ ਗਾਉਂਦੀਆਂ ਨੇ, ਮਾਲ ਸ੍ਰੀ ਗਾਉਂਦੀਆਂ ਨੇ, ਹਰ ਰਾਮ ਕਲੀ ਨਟ ਸੰਗ ਮਿਲਾਵੇ, ਰਾਮ ਕਲੀ ਰਾਗ ਗਾਉਂਦੀਆਂ ਨੇ ਤੇ ਨਟ ਨਰਾਇਣ ਗਾਉਂਦੀਆਂ ਨੇ, ਤੇ ਰਾਗਾਂ ਦੇ ਵਿੱਚ ਗਾ ਗਾ ਕੇ ਰਾਜੇ ਖੜਗ ਸਿੰਘ ਦੇ ਮਨ ਨੂੰ ਮੋਹਿਤ ਕਰਨਾ ਚਾਹੁੰਦੀਆਂ ਨੇ। ਭੋਗਨ ਮੋਹ ਕੀ ਬਾਤ ਕੀਤੀ, ਦਸਵੇਂ ਪਾਤਸ਼ਾਹ ਕਹਿੰਦੇ ਭੋਗੀਆਂ ਦੇ ਮੋਹਿਤ ਹੋਣ ਦੀ ਤਾਂ ਗੱਲ ਹੀ ਕੁਛ ਨੀ, ਜਿਹੜੇ ਵਿਚਾਰੇ ਭੋਗੀ ਬੰਦੇ ਨੇ, ਸੰਸਾਰੀ ਬੰਦੇ ਨੇ, ਉਹਨਾਂ ਦੇ ਤਾਂ ਉਹਦਾ ਇੱਕੋ ਝਟਕ ਨੀ ਸਹਿ ਸਕਦੇ, ਉਹ ਤਾਂ ਇਕਦਮ ਹੀ ਮੋਹਿਤ ਹੋ ਜਾਣਗੇ। ਹਾਂਜੀ, ਸੁਣ ਕੇ ਮਨ ਜੋਗਨ ਕੇ ਦਰਬ ਜਾਵੇ, ਇਹਨਾਂ ਦਾ ਗਾਣਾ ਸੁਣ ਕੇ ਤੇ ਜੋਗੀਆਂ ਦਾ ਮਨ ਵੀ ਦਰਬ ਹੋ ਜਾਵੇ, ਜਿਹਨਾਂ ਨੇ ਸਾਰੀ ਉਮਰ ਇਸਤਰੀ ਦਾ ਮੂੰਹ ਨੀ ਦੇਖਿਆ, ਜਿਹੜੇ ਜੰਗਲਾਂ ਚ ਰਹੇ ਨੇ ਬੜੇ ਵੱਡੇ ਜੋਗੀ ਨੇ, ਜੇ ਉਹ ਵੀ ਇਹ ਗੀਤ ਗਾਣਾ ਸੁਣ ਲੈਣ ਤੇ ਉਹ ਵੀ ਕਹਿੰਦੇ ਨੇ ਮੋਹਿਤ ਹੋ ਜਾਣ, ਉਹ ਵੀ ਦੇਖੇ ਬਿਨਾਂ ਸੁਣੇ ਬਿਨਾਂ ਨਾ ਰਹਿਣ, ਤੇ ਉਹ ਇਹੋ ਜਿਹਾ ਗੀਤ ਗਾਣਾ ਗਾਉਂਦੀਆਂ ਨੇ। ਸਵਈਆ ਉਹ ਤਾਂ ਸੁੰਦਰ ਨ੍ਰਿਤ ਕਰੇ ਨਭ ਮੈਂ, ਉਧਰ ਆਕਾਸ਼ ਵਿੱਚ ਸੁੰਦਰੀਆਂ ਅਪਸ਼ਰਾਵਾਂ ਨ੍ਰਿਤ ਕਰ ਰਹੀਆਂ ਨੇ, ਇਹ ਤਬੀਰ ਸਵੈ ਯੁੱਧ ਕਰੇ, ਇਧਰ ਯੋਧੇ ਯੁੱਧ ਕਰ ਰਹੇ ਨੇ, ਥਾ ਥਾ ਤੀਰ ਚੱਲ ਰਹੇ ਨੇ, ਕਾੜ ਕਾੜ ਛਾੜ ਛਾੜ ਹੋ ਰਹੀ ਹੈ ਤੀਰਾਂ ਤਲਵਾਰਾਂ ਦੀ। ਵਰਸ਼ੀ ਕਰਵਾਰ ਕਟਾਰ ਨਸਿਓ, ਦੇਖੋ ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਰਸ ਸੁਣ ਰਿਹਾ, ਇੱਕ ਪਾਸੇ ਵੀਰ ਰਸ, ਦੂਜੇ ਪਾਸੇ ਸ਼ਿੰਗਾਰ ਰਸ, ਦੋਵੇਂ ਰਸ ਇਕੱਠੇ ਕੀਤੇ। ਸ਼ਿੰਗਾਰ ਰਸ ਦੀ ਝਲਕ ਦਿਖਾਈ, ਤਿੰਨ ਚਾਰ ਸੋਈਆਂ ਜੇ ਆਪਾਂ ਸੁਣੀ ਹੈ, ਆਪਣਾ ਇੱਕ ਮਨ ਵੀਰ ਰਸ ਚੋਂ ਨਿਕਲ ਕੇ ਸ਼ਿੰਗਾਰ ਰਸ ਵਿੱਚ ਗਿਆ, ਨਾਲ ਹੀ ਫਿਰ ਵੀਰ ਰਸ ਲੈ ਆਏ ਨੇ, ਕਹਿੰਦੇ ਥਾਹ ਥਾਹ ਹੋ ਰਹੀ ਹੈ ਤੇ ਇੱਧਰ ਯੋਧੇ ਲੜ ਰਹੇ ਨੇ, ਉਧਰ ਨ੍ਰਿਤ ਅਖਾੜਾ ਜੰਮਿਆ ਹੋਇਆ। ਜਬ ਹੀ ਮਨ ਮੈਂ ਅਤ ਕ੍ਰੋਧ ਭਰੇ, ਜਦੋਂ ਮਨ ਵਿੱਚ ਗੁੱਸਾ ਖਾਂਦੇ ਨੇ, ਕੰਨਾਂ ਦੇ ਖਿੱਚ ਖਿੱਚ ਸੂਰ ਮੈਂ ਤੀਰ ਚਲਾਉਂਦੇ ਨੇ, ਕਬ ਸਿਆਮ ਅਯੋਧਨ ਮੈਂ ਰਤ ਨੱਛਦ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆਹ ਜਿਹੜੇ ਦੰਦ ਨੇ ਇਹਨਾਂ ਨਾਲ ਆਪਣੇ ਬੁੱਲਾਂ ਨੂੰ ਚੁੱਕਦੇ ਨੇ, ਪੀਸ ਕੇ ਆਨ ਪਰੇ ਨਾ ਡਰੇ, ਕਹਿੰਦੇ ਦੰਦ ਪੀ ਪੀ ਕੇ ਬੁੱਲ ਕੱਟ ਕੱਟ ਕੇ ਗੁੱਸੇ ਨਾਲ ਗਚੀਚੀਆਂ ਵੱਟ ਵੱਟ ਕੇ ਆਉਂਦੇ ਨੇ, ਪੈਂਦੇ ਨੇ, ਨਹੀਂ ਡਰਦੇ ਸੂਰਮੇ। ਹਾਂਜੀ, ਲੜ ਕੇ ਮਰ ਕੇ ਜੁਕ ਬੰਦ ਉੱਠੇ, ਕਹਿੰਦੇ ਲੜ ਕੇ ਮਰ ਕੇ ਡਿੱਗਦੇ ਨੇ ਤੇ ਉਹਨਾਂ ਦੇ ਧੜ ਉੱਠਦੇ ਨੇ ਸਿਰਾਂ ਤੋਂ ਬਿਨਾਂ, ਉਹ ਲੜਦੇ ਨੇ ਫਿਰ ਡਿੱਗਦੇ ਨੇ। ਹਾਂਜੀ, ਹਰ ਕੈ ਸੋ ਅਪੱਛਰ ਤਾਹੇ ਬਰੇ, ਜਿਹੜੇ ਇਸ ਤਰ੍ਹਾਂ ਲੜ ਕੇ ਮਰਦੇ ਨੇ ਅਪਸ਼ਰਾਵਾਂ ਉਹਨਾਂ ਨੂੰ ਵਰ ਕੇ ਲੈ ਜਾਂਦੀਆਂ ਨੇ ਸਵਰਗ ਨੂੰ। ਹਾਂਜੀ, ਦੋਹਰਾ ਬੜੋ ਯੁੱਧ ਭੂਪਤ ਕੀਓ, ਬੜਾ ਯੁੱਧ ਰਾਜੇ ਖੜਗ ਸਿੰਘ ਨੇ ਕੀਤਾ, ਮਨ ਮੈਂ ਕੋਪ ਵਧਾਏ, ਮਨ ਵਿੱਚ ਗੁੱਸਾ ਵਧਾ ਕੇ ਲੜਿਆ ਖੜਗ ਸਿੰਘ, ਸਭ ਦੇਵਨ ਕੋ ਦਿਨ ਪਰੇ, ਕਹਿੰਦੇ ਸਾਰੇ ਦੇਵਤਿਆਂ ਦੇ ਪੁੱਠੇ ਦਿਨ ਆ ਗਏ, ਦੇਵਤਿਆਂ ਦੀ ਮੁਸੀਬਤ ਆ ਗਈ ਹੈ। ਹਾਂਜੀ, ਉਹ ਕਬ ਕਹਿਤ ਸੁਣਾਏ, ਦਸਵੇਂ ਪਾਤਸ਼ਾਹ ਜੀ ਸੁਣਾਉਂਦੇ ਨੇ,
ਸਵਈਆ ਗਿਆਰਾਂ ਰੁਦਨ ਰੁਦਰਨ ਕੋ ਸਰਬਾਇਸ ਕਹਿੰਦੇ ਗਿਆਰਾਂ ਰੁਦਰਾਂ ਨੂੰ ਬਾਰ 22 ਤੀਰ ਮਾਰੇ ਨੇ ਯਾਨੀ ਦੋ ਦੋ ਤੀਰ ਛੱਡੇ ਨੇ ਉਹਨਾਂ ਵੱਲ ਹਾਂਜੀ ਦਵਾਦਸ ਭਾਨਨ 24 ਮਾਰੇ ਤੇ 12 ਸੂਰਜਾਂ ਨੂੰ 24 ਤੀਰ ਮਾਰੇ ਨੇ ਹਾਂਜੀ ਇੰਦਰਸ ਹੰਸਰ ਖੜਾਨਨ ਕੋ ਖਟ ਇੰਦਰ ਨੂੰ 1000 ਤੀਰ ਮਾਰਿਆ ਤੇ ਖੜਾਨਨ 6 ਮੂੰਹ ਵਾਲੇ ਦੇ 6 ਮੂੰਹਾਂ ਦੀ ਤੀਰ ਮਾਰੇ ਨੇ ਹਾਂਜੀ ਪਾਚਸ ਕਾਨ ਕੋਪ ਪ੍ਰਹਾਰੇ ਤੇ 5 ਤੀਰ ਕ੍ਰਿਸ਼ਨ ਨੂੰ ਗੁੱਸੇ ਨਾਲ ਮਾਰੇ ਨੇ ਵੀ ਤੂੰ ਕੁਆੜੀ ਦੀ ਜੜ ਹੈ ਭੱਜ ਪਿੱਛੇ ਹਟ ਪਿੱਛੇ ਹਾਂਜੀ ਸੋਮ ਕੋ 60 ਗਣੇਸ਼ ਕੋ 70 ਤੇ ਕਹਿੰਦੇ ਚੰਦਰਮਾ ਨੂੰ ਸੋਮ ਨੂੰ 60 ਤੇ ਗਣੇਸ਼ ਨੂੰ 70 ਤੀਰ ਮਾਰੇ ਨੇ 8 ਵਸੂਨ ਕੋ 64 ਡਾਰੇ ਤੇ 8 ਵਸੂਆਂ ਨੂੰ 64 ਮਾਰੇ ਨੇ 7 ਕੁਬੇਰ ਕੋ 9 ਜਮਰਾਜ ਹੈ ਕਹਿੰਦੇ ਕੁਬੇਰ ਨੂੰ 7 ਤੀਰ ਮਾਰੇ ਨੇ ਜਮਰਾਜ ਨੂੰ 9 ਮਾਰੇ ਨੇ ਏਕ ਹੀ 100 ਆਵਰ ਸੰਘਾਰੇ ਤੇ ਬਾਕੀਆਂ ਤੇ ਇੱਕੋ ਇੱਕੋ ਤੀਰ ਨਾਲ ਹੀ ਮਾਰ ਦਿੱਤਾ ਭਜਾ ਦਿੱਤਾ ਸਵਈਆ ਬਾਨਨ ਵੇਦ ਜਲਾ ਦੇ ਪਕਾਓ ਕਹਿੰਦੇ ਤੀਰਾਂ ਦੇ ਨਾਲ ਵਰਣ ਦੇਵਤੇ ਨੂੰ ਜਲ ਦੇ ਦੇਵਤੇ ਨੂੰ ਵੇਧ ਕੇ ਰੱਖ ਦਿੱਤਾ ਜ਼ਖਮੀ ਕਰ ਦਿੱਤਾ ਨਲ ਕੂਬਰ ਆਓ ਜਮ ਕੇ ਉਰ ਮਾਰਿਓ ਨਲ ਕੂਬਰ ਤੇ ਜਮਾ ਦੀ ਛਾਤੀ ਚ ਤੀਰ ਮਾਰੇ ਨੇ ਔਰ ਕਹਾਂ ਲਗ ਸਿਆਮ ਗਨ ਦਸਵੇਂ ਪਾਤਸ਼ਾਹ ਕਹਿੰਦਾ ਮੈਂ ਹੋਰ ਕਿੱਥੋਂ ਦਾ ਗਿਣਤੀ ਕਰਾਂ ਜਿੰਨੇ ਵੀ ਸੀ ਸਾਹਮਣੇ ਵੱਡੇ ਛੋਟੇ ਸਭ ਨੂੰ ਰਗੜ ਦਿੱਤਾ ਤੀਰਾਂ ਨਾਲ ਸੰਕਟਮਾਨ ਭਏ ਸਭ ਹੀ ਸਾਰੇ ਸੋਚਾਂ ਚ ਪੈ ਗਏ ਸੰਕਟਮਾਨ ਹੋ ਗਏ ਵੱਡੇ ਛੋਟੇ ਕਿਨਹੋਂ ਨਹੀਂ ਭੂਪ ਕੀ ਔਰ ਨਿਹਾਰਿਓ ਕਿਸੇ ਦੀ ਜੁਰਤ ਨੀ ਰਾਜੇ ਖੜਗ ਸਿੰਘ ਵੱਲ ਅੱਖ ਭਰ ਕੇ ਵੀ ਵੇਖ ਜਾਵੇ ਮਾਨੋ ਜੁਗੰਤ ਕੇ ਅੰਤ ਸਮੇਂ ਮਾਨੋ ਜੁਗਾਂ ਦਾ ਅੰਤ ਸਮਾਂ ਆ ਗਿਆ ਹੈ ਪ੍ਰਗਟਿਓ ਕਲ ਕਾਲ ਤਿੰਨੋ ਸੋ ਵਿਚਾਰਿਓ ਅਖੀਰਲਾ ਜੁਗ ਕਲ ਯੁਗ ਪ੍ਰਗਟ ਹੋ ਗਿਆ ਮਾਨੋ ਕਰੀ ਕਾਲ ਦਾ ਵੀ ਅੰਤ ਖੜਗ ਸਿੰਘ ਆ ਗਿਆ ਹੈ ਚੌਪਈ ਵਿਆਗ ਦਇਓ ਰਣ ਤਰਾਸ ਵਢਾਇਓ ਫੇਰ ਸਾਰਿਆਂ ਨੂੰ ਮੈਦਾਨ ਚ ਭੱਜਣਾ ਪੈ ਗਿਆ ਇਹ ਯਤਨ ਵੀ ਪੂਰਾ ਨੀ ਸਿਰੇ ਲੱਗਾ ਕਹਿੰਦੇ ਜਿਹੜਾ ਕੀਤਾ ਸੀਗਾ ਕਿਨਹੂ ਨਾ ਤੇਹ ਸੋ ਯੁੱਧ ਮਚਾਇਓ ਕੋਈ ਸਾਹਮਣੇ ਯੁੱਧ ਕਰਨ ਵਾਲਾ ਖੜਦਾ ਹੀ ਨਹੀਂ ਜਿੱਤ ਸਭ ਹੂੰ ਇਹ ਭਾਂਤ ਵਿਚਾਰਿਓ ਮਨ ਵਿੱਚ ਸਾਰਿਆਂ ਨੇ ਸੋਚ ਲਿਆ ਇਹ ਨਹੀਂ ਮਰੇ ਕਿਸੂ ਤੇ ਮਾਰਿਓ ਇਹ ਨੀ ਮਰਨ ਵਾਲਾ ਇਹ ਕਿਸੇ ਤੋਂ ਨੀ ਮਰਨਾ ਕਹਿੰਦੇ ਕਿਸੇ ਦੇ ਮਾਰਿਆ ਨੀ ਮਰਨਾ ਇਹਨੇ ਤਬ ਬ੍ਰਹਮੇ ਹਰ ਨਿਕਟ ਉਚਾਰਿਓ ਤਾਂ ਫਿਰ ਬ੍ਰਹਮਾ ਨੇ ਕ੍ਰਿਸ਼ਨ ਨੂੰ ਕਿਹਾ ਜਬ ਸਗਲੋ ਦਲ ਨਿਪਤ ਸੰਘਾਰੇ ਜਦੋਂ ਸਾਰੀ ਫੌਜ ਖੜਗ ਸਿੰਘ ਨੇ ਮਾਰ ਕਰਤੀ ਜਬ ਲਗ ਇਹ ਤੇਤਾ ਕਰ ਮੋਹ ਹੈ ਬ੍ਰਹਮਾ ਕਹਿੰਦਾ ਗੱਲ ਮੈਂ ਹੋਰ ਦੱਸਾਂ ਜਿੰਨਾ ਚਿਰ ਇਹਦੇ ਕੋਲ ਇੱਕ ਤੇਤਾ ਤਵੀਤ ਇੱਕ ਰੱਖਿਆ ਦਾ ਕਵਚ ਹੈ ਹਾਂਜੀ ਤਬ ਲਗ ਬੱਜਰ ਸੂਲ ਤਰਕੋ ਹੈ ਉਸ ਵੇਲੇ ਤੱਕ ਇਹਨੂੰ ਕੋਈ ਸ਼ਸਤਰ ਵਿੰਨ ਨਹੀਂ ਸਕਦਾ ਨਾ ਕੋਈ ਬਜਰ ਨਾ ਕੋਈ ਸੂਰ ਨਾ ਕੋਈ ਤੀਰ ਹਾਂਜੀ ਬਾਤ ਇਹ ਹੈ ਕਾਜ ਅਬ ਕੀਜੈ ਇਸ ਕਰਕੇ ਆਪਾਂ ਦੋਵੇਂ ਇਉਂ ਕਰੀਏ ਪਿਛਕ ਹੋਏ ਵਾਂਗ ਸੋ ਲੀਜੈ ਆਪਾਂ ਭਿਖਾਰੀ ਬਣ ਕੇ ਚੱਲੀਏ ਇਹਦੇ ਕੋਲੋਂ ਭੀਖ ਮੰਗੀਏ ਉਹ ਜਿਹੜਾ ਰੱਖਿਆ ਕਵਚ ਹੈ ਇਹਦੇ ਕੋਲ ਰੱਖਿਆ ਕਰਨ ਵਾਲਾ ਉਹ ਮੰਗ ਲਈਏ ਇਹ ਆਪਾਂ ਨੂੰ ਦੇ ਦੇਵੇ ਫਿਰ ਇਹ ਮਰ ਜਾਏਗਾ ਹਾਂਜੀ ਮੁਕਟ ਰਮਾ ਤੇ ਜੋ ਇਹ ਪਾਇਓ ਇਹਨੂੰ ਰਮਾ ਲਕਸ਼ਮੀ ਕੋਲੋਂ ਇੱਕ ਮੁਕਟ ਵੀ ਮਿਲਿਆ ਜਿਹੜਾ ਇਹਨੇ ਸਿਰ ਤੇ ਪਹਿਨਿਆ ਹੋਇਆ ਉਹ ਵੀ ਮੰਗ ਲਈਏ ਤੇ ਇੱਕ ਇਹਨੂੰ ਰੱਖਿਆ ਕਵਚ ਮਿਲਿਆ ਹੋਇਆ ਉਹ ਮੰਗ ਲਈਏ ਸੋ ਇੰਦਰਾ ਦੇ ਹੱਥ ਨਾ ਆਇਓ ਇਹੋ ਜਿਹਾ ਮੁਕਟ ਹੈ ਜਿਹੜਾ ਇੰਦਰ ਦੇਵਤੇ ਕੋਲ ਵੀ ਨਹੀਂ ਹੈ ਇਹਦੇ ਕੋਲ ਹੀ ਹੈ ਹਾਂਜੀ ਜਬ ਤੇਤਾ ਇਹ ਕਰਤੇ ਲੀਜੈ ਜਦੋਂ ਆਪਾਂ ਉਹ ਰੱਖਿਆ ਕਵਚ ਤਵੀਤ ਇਹਦੇ ਕੋਲੋਂ ਲੈ ਲਵਾਂਗੇ ਤਬ ਯਾਕੋ ਬਾਦ ਛਿਨ ਮਹਿ ਕੀ ਫਿਰ ਇਹਨੂੰ ਛਿਨ ਚ ਮਾਰ ਦਵਾਂਗੇ ਬ੍ਰਹਮਾ ਨੇ ਹੁਣ ਨਵੀਂ ਸਾਜਿਸ਼ ਦੱਸੀ ਹੈ ਹਾਂਜੀ ਜੇ ਉਪਾਏ ਕਰਤੇ ਪਰ ਹਰੈ ਜਿਹੜੇ ਵੀ ਉਪਾ ਨਾਲ ਦੁਸ਼ਮਣ ਮਾਰਨਾ ਹੋਵੇ ਮਾਰ ਲੈਣਾ ਚਾਹੀਦਾ ਕਹਿੰਦੇ ਹਾਂਜੀ ਆਓ ਕਦਾਂ ਚ ਨ੍ਰਿਪ ਮਰੈ ਤੋ ਮਰੈ ਇਸ ਤਰੀਕੇ ਨਾਲ ਜੇ ਮਰ ਗਿਆ ਤਾਂ ਇਹ ਮਰੇਗਾ ਖੜਗ ਸਿੰਘ ਹੋਰ ਨੀ ਕਿਸੇ ਤਰੀਕੇ ਨਾਲ ਮਰਦਾ ਇਹ ਕਰਕੇ ਵੇਖ ਲਈਏ ਆਪਾਂ ਯੋ ਸੁਨ ਹਰ ਦਿਜ ਵੇਖ ਬਣਾਇਓ ਇਹ ਸੁਣ ਕੇ ਕਹਿੰਦੇ ਨੇ ਕ੍ਰਿਸ਼ਨ ਜੀ ਨੇ ਤੇ ਬ੍ਰਹਮਾ ਨੇ ਭੇਸ ਬਦਲ ਲਿਆ ਦੋਵੇਂ ਬਾਹਮਣ ਬਣ ਗਏ ਮੰਗਤੇ ਬਣ ਗਏ ਮੰਗਣ ਤੇ ਪੈ ਹਰ ਵਿਦਿਆਇਓ ਦੋਵੇਂ ਕ੍ਰਿਸ਼ਨ ਤੇ ਬ੍ਰਹਮਾ ਮੰਗਤੇ ਬਣ ਕੇ ਬਾਹਮਣ ਦਾ ਰੂਪ ਧਾਰ ਕੇ ਖੜਗ ਸਿੰਘ ਕੋਲ ਆ ਗਏ ਤਬ ਤਿੰਨ ਸਿਆਮ ਬ੍ਰਹਮ ਲਖ ਲੀਨੋ ਤੇ ਖੜਗ ਸਿੰਘ ਨੇ ਪਛਾਣ ਲਿਆ ਵੀ ਬ੍ਰਹਮਾ ਵੀ ਆ ਗਿਆ ਤੇ ਇਹ ਦੋਵੇਂ ਬਾਹਮਣ ਜਿਹੜੇ ਆਏ ਨੇ
ਇਹ ਬਾਹਮਣ ਥੋੜਾ ਨੇ, ਇਹ ਤੇ ਬ੍ਰਹਮਾ ਤੇ ਕ੍ਰਿਸ਼ਨ ਦੋਵੇਂ ਨੇ। ਸਿਆਮ ਕਹੇ ਇਹ ਉੱਤਰ ਦੀਨੋ, ਤੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਨੇ ਖੜਗ ਸਿੰਘ ਨੇ ਇਉਂ ਬੋਲਿਆ, ਇਉਂ ਆਖਿਆ ਖੜਗ ਸਿੰਘ ਨੇ। ਖੜਗੇਸ ਬਾਚ, ਖੜਗ ਸਿੰਘ ਜੀ ਕਹਿੰਦੇ ਹਨ ਸਵਈਆ, ਸਵਈਏ ਚ ਮਹਾਰਾਜ ਦੱਸਦੇ ਹਨ ਵੇਖ ਕਿਉ ਹਰ ਬਾਹਮਣ ਕੋ। ਹਾਂ, ਖੜਗ ਸਿੰਘ ਕਹਿੰਦਾ ਕ੍ਰਿਸ਼ਨ ਜੀ ਪਛਾਣ ਲਿਆ, ਤੁਸੀਂ ਬਾਹਮਣ ਨਹੀਂ, ਤੂੰ ਕ੍ਰਿਸ਼ਨ ਹੈ। ਕੱਪੜੇ ਬਾਹਮਣਾ ਵਾਲੇ, ਭੇਸ ਬਾਹਮਣਾ ਵਾਲਾ ਬਣਾਇਆ ਹੋਇਆ ਤੂੰ। ਹਾਂਜੀ, ਬਲ ਬਾਵਨ ਜਿਉਂ ਸ਼ਲਵੇ ਕਹੋ ਆਇਓ, ਜਿਵੇਂ ਬਾਵਨ ਬਣ ਕੇ ਰਾਜੇ ਬਲੀ ਨੂੰ ਛਲਣ ਆਇਆ ਸੀ। ਬਲ ਰਾਜਾ ਘਰ ਆਪਣੇ ਅੰਦਰ ਬੈਠਾ ਜਗ ਕਰਾਵੈ, ਬਾਵਨ ਰੂਪੀ ਆਇਆ ਚਾਰ ਵੇਦ ਮੁਖ ਪਾਠ ਸੁਣਾਵੈ। ਵਾਰਾਂ ਭਾਈ ਗੁਰਦਾਸ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਵਾਰ ਵਾਰ ਇਹਦਾ ਜ਼ਿਕਰ ਆਉਂਦਾ। ਬਦ ਰਾਜੇ ਨੂੰ ਛਲਣ ਵਾਸਤੇ ਉਹਦੇ ਕਿਉਂ ਸਵਰਗਾਂ ਤੇ ਕਬਜ਼ਾ ਨਾ ਕਰ ਲਵੇ। ਇਹ ਬਾਵਨ ਬਾਉਣਾ ਜਾਂ ਬਾਹਮਣ ਬਣ ਕੇ ਭਗਵਾਨ ਵਿਸ਼ਨੂੰ ਜੀ ਆਏ ਸੀਗੇ, ਤੇ ਉਹਦੇ ਕੋਲੋਂ ਢਾਈ ਕਦਮ ਧਰਤੀ ਦਾਨ ਚ ਮੰਗ ਲਈ ਸੀ। ਉਹਨੇ ਆਖਿਆ ਵੀ ਥੋੜੀ ਧਰਤੀ ਲੈਣੀ, ਇਹਨੇ ਤੇ ਕਦਮ ਨੇ ਵਿਚਾਰੇ ਦੇ ਨਿੱਕੇ ਨਿੱਕੇ ਠੂਠੀਆ ਜਿਹਾ ਸੀਗਾ। ਪਰ ਜਦੋਂ ਉਹਨੇ ਪ੍ਰਤਿਗਿਆ ਕਰ ਲਈ ਦੇਣ ਦੀ, ਤੇ ਇੱਕਦਮ ਆਪਣਾ ਸਰੂਪ ਵਿਰਾਟ ਕਰ ਲਿਆ, ਇੱਕ ਕਦਮ ਸਾਰੀ ਧਰਤੀ ਤੇ ਦੂਜੇ ਨੂੰ ਆਕਾਸ਼ ਮਿਣਤਾ, ਤੇ ਅੱਧਾ ਕਦਮ ਫਿਰ ਵੀ ਕਹਿੰਦਾ ਇਹ ਕਿੱਥੇ ਰੱਖਾਂ। ਉਹਨੇ ਬਲ ਨੇ ਆਖਿਆ ਮਹਾਰਾਜ ਮੇਰੀ ਪਿੱਠ ਤੇ ਰੱਖ ਲਓ, ਤੇ ਛੱਡ ਲਿਆ ਸੀ ਬਲ ਨੂੰ, ਪਤਾਲ ਚ ਭੇਜ ਦਿੱਤਾ ਸੀ, ਸਵਰਗ ਨਹੀਂ ਸੀ ਜਾਣ ਦਿੱਤਾ। ਤੇ ਚਲਿਓ ਬਲ ਬਾਵਨ ਭਾਈ ਗੁਰੂ ਗ੍ਰੰਥ ਸਾਹਿਬ ਮਰ ਕਈ ਵਾਰੀ ਆਉਂਦਾ, ਸਤਜੁਗ ਤੈ ਮਾਣਿਓ, ਚਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ, ਰਾਮ ਰਘੁਬੰਸ ਕਹਾਇਓ। ਤੇ ਖੜਗ ਸਿੰਘ ਕਹਿੰਦਾ ਅੱਜ ਮੈਨੂੰ ਛਲਣ ਆ ਗਏ ਹੋ, ਜਿਵੇਂ ਬਲ ਰਾਜੇ ਨੂੰ ਸਤਜੁਗ ਵਿੱਚ ਛਲਿਆ ਸੀ ਤੁਸੀਂ। ਹਾਂਜੀ, ਹਰੇ ਚਤੁਰਾਨਨ ਤੂੰ ਬਸਕਾਨਨ, ਓਏ ਬ੍ਰਹਮਾ ਤੂੰ ਤੇ ਜੰਗਲਾਂ ਚ ਰਹਿ ਕੇ ਤਪ ਕਰਨ ਵਾਲਾ ਸਾਧੂ ਹੈ, ਤੂੰ ਤੇ ਵੇਦ ਪੜ੍ਹਨ ਵਾਲਾ ਵੇਦ ਪਾਠੀ ਹੈ, ਤੂੰ ਕਿਹੜੀਆਂ ਚਲਾਕੀਆਂ ਚ ਪੈ ਗਿਆ, ਕਿਹੜੀਆਂ ਹੇਰਾ ਫੇਰੀਆਂ ਸਾਥ ਦੇ ਰਿਹਾ ਕ੍ਰਿਸ਼ਨ ਦਾ। ਹਾਂਜੀ, ਆ ਕੇ ਕਹੇ ਤਪਸਾ ਤਜ ਤਾਇਓ, ਇਹਦੇ ਆਖੇ ਲੱਗ ਕੇ ਤਪੱਸਿਆ ਛੱਡੀ, ਇਹਦੇ ਛਲੀਆ ਹੈ, ਤੂੰ ਵੀ ਨਾਲ ਛਲੀਏ ਤੇ ਰਲ ਗਿਆ ਛੱਡ ਕਰਨ ਲਈ। ਤੂੰ ਤਪੱਸਿਆ ਛੱਡ ਕੇ, ਵੇਦ ਪੜ੍ਹਨੇ ਛੱਡ ਕੇ, ਕਿਹੜੇ ਪੁੱਠੇ ਕੰਮਾਂ ਚ ਪੈ ਗਿਆ, ਮੈਨੂੰ ਛਲਣ ਆ ਗਿਆ। ਹਾਂਜੀ, ਧੂਮ ਤੇ ਆਗ ਰਹੇ ਨਾ ਦੁਰੀ ਜੇਮਾ, ਜਿਵੇਂ ਧੂਏ ਤੋਂ ਅੱਗ ਦਾ ਪਤਾ ਲੱਗ ਜਾਂਦਾ, ਜੇ ਧੂਆਂ ਨਿਕਲਦਾ ਹੋਵੇ ਤੇ ਅੱਗ ਦਾ ਪਤਾ ਲੱਗ ਜਾਂਦਾ, ਛੁਪੀ ਨਹੀਂ ਰਹਿੰਦੀ। ਹਾਂਜੀ, ਤਿਉਂ ਛਲ ਤੇ ਤੁਮ ਕੋ ਲਖ ਪਾਇਓ, ਤੇਰੇ ਛਲ ਤੋਂ ਪਤਾ ਲੱਗ ਗਿਆ ਵੀ ਤੁਸੀਂ ਮੈਨੂੰ ਛਲਣ ਆਏ ਹੋ। ਹਾਂਜੀ, ਮੰਗ ਹੋ ਜੋ ਤੁਮਰੇ ਮਨ ਮੈਂ, ਚਲੋ ਜੋ ਤੁਹਾਡੇ ਜੀ ਚ ਹੈ ਮੰਗ ਲਓ, ਜੋ ਮੰਗਣਾ ਚਾਹੁੰਦੇ ਹੋ ਮੰਗੋ। ਅਬ ਮੰਗਣ ਹਾਰੇ ਕੋ ਰੂਪ ਬਣਾਇਓ, ਜੇ ਹੁਣ ਮੰਗਣ ਹਾਰੇ ਦਾ ਰੂਪ ਬਣਾ ਹੀ ਲਿਆ, ਮੰਗਤੇ ਹੀ ਬਣ ਗਏ, ਇਸ ਤੋਂ ਵੱਧ ਕੇ ਮੰਗਣ ਗਿਆ ਤੂੰ ਮਰ ਗਿਆ। ਮੰਗਣਾ ਮੌਤ ਤੋਂ ਵੀ ਮਾੜੀ ਗੱਲ ਹੁੰਦੀ, ਤੇ ਤੁਸੀਂ ਜਿਉਂਦੇ ਹੀ ਮਰ ਗਏ ਹੋ, ਮੰਗਣ ਵਾਲੇ ਬਣ ਗਏ, ਤੇ ਚਲੋ ਮੰਗੋ ਫਿਰ। ਦੋਹਰਾ ਜਬ ਇਹ ਵਿਧ ਸਰੋ ਨਿਪ ਕਹੇ, ਜਦੋਂ ਇਸ ਤਰ੍ਹਾਂ ਰਾਜੇ ਖੜਗ ਸਿੰਘ ਨੇ ਕਿਹਾ, ਕਹੀ ਬ੍ਰਹਮ ਜਸ ਲੇਹੋ, ਤੇ ਬ੍ਰਹਮਾ ਬੋਲਿਆ ਕਹਿਣ ਲੱਗਾ ਖੜਗ ਸਿੰਘ ਜੀ ਫਿਰ ਜਸ ਖੱਟ ਲੋ, ਤੁਹਾਡਾ ਜਸ ਰਹਿਣਾ। ਹਾਂਜੀ, ਜਗ ਅਨਲ ਤੇ ਜੋ ਮੁਕਟ, ਜਿਹੜਾ ਤੁਹਾਨੂੰ ਜਗ ਦੀ ਅਗਨੀ ਵਿੱਚੋਂ ਮੁਕਟ ਨਿਕਲਿਆ ਸੀ ਮਿਲਿਆ ਸੀ, ਉਪਜਿਓ ਸੋ ਮੋਹ ਦੇਹੋ, ਰਮਾ ਨੇ ਦਿੱਤਾ ਸੀ ਉਹ ਮੈਨੂੰ ਦੇ ਦਿਓ, ਉਹ ਮੁਕਟ ਮੈਂ ਤੁਹਾਡੇ ਤੋਂ ਮੰਗਣਾ ਚਾਹੁੰਦਾ, ਆਪਣੇ ਸੀਸ ਦਾ ਉਹ ਮੁਕਟ ਜਿਹੜਾ ਤੁਹਾਨੂੰ ਪ੍ਰਗਟ ਜਗਾਂ ਤੋਂ ਬਾਅਦ ਮਿਲਿਆ ਉਹ ਮੈਨੂੰ ਦੇ ਦਿਓ। ਜਬ ਚਤੁਰਾਨ ਜਿਉਂ ਕਹੀ, ਜਦੋਂ ਬ੍ਰਹਮੇ ਨੇ ਇਸ ਤਰ੍ਹਾਂ ਕਿਹਾ, ਕੌਣ ਬੋਲਿਓ ਜਦ ਵੀਰ, ਤੇ ਕ੍ਰਿਸ਼ਨ ਜੀ ਵੀ ਕੋਲ ਖੜੇ ਬਾਹਮਣ ਦਾ ਰੂਪ ਧਾਰ ਕੇ ਆਪਣੀ ਵਾਰੀ ਤੇ ਉਹ ਵੀ ਬੋਲ ਪਏ, ਗੌਰਾਂ ਤੇਤਾ ਤੁਹੇ ਦਇਓ, ਜਿਹੜਾ ਤੈਨੂੰ ਪਾਰਵਤੀ ਨੇ ਰੱਖਿਆ ਕਵਚ ਦਿੱਤਾ ਤਵੀਜ ਦਿੱਤਾ, ਸੋ ਮੋਹੇ ਦੈਨ ਦੇ ਭਤੀਰ, ਉਹ ਮੈਨੂੰ ਦੇ ਦਿਓ। ਕ੍ਰਿਸ਼ਨ ਨੇ ਆਪ ਤਵੀਜ ਮੰਗ ਲਿਆ, ਬ੍ਰਹਮੇ ਨੇ ਮੁਕਟ ਮੰਗ ਲਿਆ, ਦੋਵੇਂ ਹੀ ਉਹਦੀਆਂ ਖਾਸ ਚੀਜ਼ਾਂ ਸਨ, ਇਹਨਾਂ ਨੇ ਮੰਗ ਲਈਆਂ। ਚੌਪਈ ਤਬ ਨ੍ਰਿਪ ਮਨ ਕੋ ਇਹ ਵਿਦਕਾ ਹੈ, ਰਾਜਾ ਖੜਗ ਸਿੰਘ ਇਹਨਾਂ ਦੀ ਮੰਗ ਸੁਣ ਕੇ ਆਪਣੇ ਮਨ ਚ ਸੋਚਦਾ, ਆਪਣੇ ਮਨ ਨਾਲ ਗੱਲਾਂ ਕਰਦਾ, ਅਰੇ ਜੀ ਜੀਤ ਨਾ ਚਾਹੋ ਜੁਗਰਾ ਹੈ। ਖੜਗ ਸਿੰਘ ਕਹਿੰਦਾ ਮਨਾ, ਚਾਰ ਜੁਗ ਤੇ ਕੋਈ ਜਿਉਂਦਾ ਰਿਹਾ ਨਹੀਂ, ਸਦਾ ਤੇ ਵੀ ਨਾ ਜਿਉਂਦੇ ਰਹਿਣਾ, ਇੱਕ ਦਿਨ ਤੇ ਮਰਨਾ ਹੀ ਪੈਣਾ। ਹਾਂਜੀ, ਤਾਂ ਤੇ ਸੋ ਧਰਮ ਢੀਰ ਨਹਿ ਕੀਜੈ, ਇਸ ਕਰਕੇ ਛਤਰੀ ਦਾ ਧਰਮ ਹੈ ਜੇ ਕੋਈ ਦਾਨ ਮੰਗ ਲੈ ਤੈਨੂੰ ਦੇ ਦੇਣਾ, ਛਤਰੀ ਦਾ ਧਰਮ ਦਾਨ ਦੇਣਾ, ਮੇਰਾ ਧਰਮ ਹੈ ਇਹਨਾਂ ਨੂੰ ਦਾਨ ਦੇਣਾ, ਜੇ ਮੈਂ ਨਾ ਕਰਾਂਗਾ ਮੇਰਾ ਧਰਮ ਜਾਏਗਾ।
ਜੋ ਹਰ ਮੰਗਦ ਸੋ ਇਹ ਦੀਜੈ। ਇਹ ਜੋ ਮੰਗਦਾ ਇਹਨੂੰ ਦੇ ਦਈਏ, ਜੇ ਮੰਗਦੇ ਬਣ ਕੇ ਆ ਗਏ ਨੇ ਤੇ ਇਹਨਾਂ ਦੀ ਮੰਗ ਪੂਰੀ ਕਰ ਦਈਏ। ਸਵਈਆ ਕਿਉਂ ਤਨ ਕੀ ਮਨ ਸੰਕ ਕਰੈ। ਓਏ ਮਨਾ ਕਿਉਂ ਸਰੀਰ ਦੀ ਸ਼ੰਕਾ ਕਰਦਾ ਹੈ, ਇਹ ਸਰੀਰ ਤਾਂ ਇੱਕ ਦਿਨ ਡਿੱਗਣਾ ਹੀ ਡਿੱਗਣਾ। ਹਾਂਜੀ ਫਿਰ ਤੋ ਜਗ ਮੈਂ ਅਬ ਤੂੰ ਨਾ ਰਹਿ ਹੈ। ਸਦਾ ਤੇ ਤੂੰ ਰਹਿਣਾ ਨਹੀਂ, ਸਰੀਰ ਸਦਾ ਤਾਂ ਨਹੀਂ ਰਹਿਣਾ ਮਨਾ, ਇਹ ਸਰੀਰ ਤਾਂ ਤੈਨੂੰ ਛੱਡਣਾ ਹੀ ਪੈਣਾ ਇੱਕ ਦਿਨ, ਭਾਵੇਂ ਲੱਖਾਂ ਸਾਲ ਜੀ ਲਈਏ ਫਿਰ ਵੀ ਮਰਨਾ ਪੈਣਾ। ਯਾ ਤੇ ਭਲੂ ਨਾ ਕਸ਼ੂ ਇਹ ਤੇ, ਇਸ ਤੋਂ ਵੱਡੀ ਗੱਲ ਕੋਈ ਨਹੀਂ। ਜਸ ਲੈ ਰਨ ਅੰਤ ਹੈ ਮੌਤ ਅਜ ਜੈ ਹੈ। ਜਸ ਘੱਟ ਲਈਏ, ਧਰਮ ਰਹਿ ਜਾਵੇ, ਸਰੀਰ ਜਾਂਦਾ ਜਾਣ ਦਿਓ ਸਾਧ ਸੰਗਤ ਜੀ। ਧਰਮੀ ਬੰਦੇ ਦਾ ਤੇ ਸਾਡੇ ਵਰਗਿਆਂ ਦਾ ਇੱਕ ਫਰਕ ਹੈ, ਅਸੀਂ ਮੌਕਾ ਪ੍ਰਸਤੀ ਕਰਦੇ ਹਾਂ, ਧਰਮੀ ਬੰਦੇ ਧਰਮ ਪਿੱਛੇ ਸਭ ਕੁਛ ਵਾਰ ਦਿੰਦੇ। ਕਲਗੀਧਰ ਪਾਤਸ਼ਾਹ ਇਹ ਦਰਸਾਉਣਾ ਚਾਹੁੰਦੇ ਆ ਵੀ ਉਹ ਚੀਜ਼ਾਂ ਵੀ ਦੇ ਦਿੰਦੇ ਆ ਜਿਹਨਾਂ ਨਾਲ ਉਹਨਾਂ ਦੀ ਜਾਨ ਨੂੰ ਖਤਰਾ ਹੋਵੇ ਤਾਂ ਉਹ ਪ੍ਰਵਾਹ ਨਹੀਂ ਕਰਦੇ ਜਾਨ ਦੀ। ਸੋ ਖੜਗ ਸਿੰਘ ਨੇ ਕਿਹਾ, ਅਰੇ ਮਨ ਢੀਲ ਰਹੇ ਹੋ ਗਹਿ ਕਾਹੇ ਤੇ, ਮੇਰੇ ਮਨ ਤੂੰ ਕਿਉਂ ਢੀਲ ਕਰਦਾ ਹੈ। ਅਵਸਰ ਬੀਤ ਗਏ ਪਛਤੈ ਹੈ, ਜੇ ਇਹ ਸਮਾਂ ਲੰਘ ਗਿਆ ਤੇ ਪਿੱਛੋਂ ਪਛਤਾਏਗਾ। ਸ਼ੋਕ ਨਿਵਾਰ ਨਿਸ਼ੰਕ ਹੋਏ ਦੈ, ਸ਼ੋਕ ਛੱਡ ਕੇ ਨਿਸ਼ੰਕ ਹੋ ਕੇ ਦੇ ਦੇ। ਭਗਵਾਨ ਸੋ ਪਿੱਛਕ ਹਾਥ ਨਾ ਐ ਹੈ, ਭਗਵਾਨ ਵਰਗਾ ਭਿਖਾਰੀ ਮੁੜ ਕੇ ਥੋੜਾ ਮਿਲਣਾ, ਭਗਵਾਨ ਸੋ ਪਿੱਛਕ ਹਾਥ ਨਾ ਆਏ, ਫਿਰ ਥੋੜਾ ਹੱਥ ਆਉਣਾ ਏਦਾਂ ਦਾ ਭਿਖਾਰੀ। ਇਹ ਖੁਦ ਭਗਵਾਨ ਹੈ ਤੇ ਮੰਗਣ ਆਇਆ ਮੇਰੇ ਕੋਲੋਂ ਤੇ ਮੈਂ ਇਹਨੂੰ ਨਾ ਕਿਉਂ ਕਰਾਂ, ਦੇ ਦਈਏ ਕਹਿੰਦੇ। ਹਾਂਜੀ ਮੰਗਤ ਜੋ ਵਿਦ ਸਿਆਮ ਅਰੇ, ਜੋ ਬ੍ਰਹਮਾ ਤੇ ਸ਼ਿਵ ਜੀ ਇਹ ਬ੍ਰਹਮਾ ਤੇ ਕ੍ਰਿਸ਼ਨ ਮੰਗ ਰਹੇ ਸਨ। ਮਨ ਸੋ ਤਾਜ ਸੰਕ ਨਿਸੰਕ ਹੋਇਆ ਦੀਜੈ, ਮਨ ਨੂੰ ਕਹਿੰਦਾ ਮਨਾ ਇਹ ਦੇ ਦੇ ਇਹਨਾਂ ਨੂੰ ਤੂੰ। ਜਾਚਤ ਹੈ ਜਿਹ ਤੇ ਸਗਰੋ ਜਗ, ਜਿਸ ਭਗਵਾਨ ਕੋਲੋਂ ਸਾਰੀ ਦੁਨੀਆਂ ਮੰਗਦੀ ਹੈ, ਸੋ ਤੋਹ ਮੰਗਤ ਢੀਲ ਨਾ ਕੀਜੈ। ਉਹ ਮਨਾ ਤੇਰੇ ਕੋਲ ਮੰਗਣਾ ਵਾਸਤੇ ਆਇਆ ਤੇ ਢਿੱਲ ਕਰਨੀ। ਦੇਖੋ ਸਾਧ ਸੰਗਤ ਜੀ ਇੱਥੇ ਗੁਰੂ ਸਾਹਿਬ ਕੀ ਪ੍ਰਤੀਕ ਦੇ ਰਹੇ ਨੇ ਵੀ ਸੂਰਮਾ ਰੱਬ ਤੋਂ ਵੀ ਵੱਡਾ ਹੋ ਜਾਂਦਾ, ਉਹ ਪਰਮੇਸ਼ਰ ਨੂੰ ਵੀ ਆਪਣਾ ਸੀਸ ਦੇ ਕੇ ਰਿਝਾ ਲੈਂਦਾ। ਪੰਜਵੇਂ ਪਾਤਸ਼ਾਹ ਦੇ ਬਚਨ ਨੇ ਜਦੋਂ ਰਾਵਣ ਨੇ ਆਪਣੇ 10 ਸਿਰ ਕੱਟ ਕੇ ਦਿੱਤੇ ਸੀ ਸ਼ਿਵ ਜੀ ਨੂੰ, ਮਹਾਰਾਜ ਕਲਗੀ ਗੁਰੂ ਅਰਜਨ ਦੇਵ ਜੀ ਕਹਿੰਦੇ ਰਾਵਣ ਹੋਤੇ ਸੋ ਰੰਕ ਨਹਿ ਜਿਨ ਸਿਰ ਜੀ ਨੇ ਕਾਟ। ਉਹ ਮਾਇਆ ਬੜੀ ਸੀ, ਦੇ ਸਕਦਾ ਸੀ, ਪਰ ਉਹਨੇ ਆਪਣੇ ਸਿਰ ਕੱਟ ਕੇ ਦਿੱਤੇ ਸੀ। ਇਸ ਕਰਕੇ ਸੰਭਣ ਜਾਓ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਠ। ਇਹ ਪ੍ਰੇਮ ਪੈਸੇ ਨਾਲ ਨਹੀਂ ਮਿਲਦਾ, ਇਹ ਸਭ ਕੁਛ ਵਾਰ ਕੇ ਮਿਲਦਾ ਹੈ। ਇਹ ਖੇਡ ਨਿਆਰੀ ਹੈ, ਦੁਨੀਆਂ ਦੇ ਲੋਕਾਂ ਦੀ ਸਮਝ ਤੋਂ ਪਰੇ ਦੀ ਗੱਲ ਹੈ। ਖੜਗ ਸਿੰਘ ਕਹਿੰਦਾ ਅੱਜ ਲੈ ਲਈਏ, ਉਸ ਭਗਵਾਨ ਨੂੰ ਦਈਏ ਜਿਹੜਾ ਦੁਨੀਆਂ ਤੋਂ ਮੰਗਦਾ, ਦੁਨੀਆਂ ਨੂੰ ਦਿੰਦਾ, ਉਹ ਮੇਰੇ ਤੋਂ ਮੰਗਣ ਆਇਆ। ਹਾਂਜੀ ਔਰ ਵਿਚਾਰ ਕਰੋ ਨਾ ਕਛੂ। ਹਾਂ ਮਹਾਰਾਜ ਸੱਚੇ ਪਾਤਸ਼ਾਹ ਲਿਖਦੇ ਨੇ, ਖੜਗ ਸਿੰਘ ਨੇ ਆਖਿਆ ਮਨਾ ਹੁਣ ਹੋਰ ਕੋਈ ਵਿਚਾਰ ਨਾ ਕਰ। ਆਬਈਆ ਮਹੇ ਤੋ ਨਾ ਰਤੀ ਸੁਖ ਛੀਜੈ, ਇਹਦੇ ਵਿੱਚ ਤੇਰਾ ਕੁਛ ਨੀ ਘਟਣਾ ਕਿਉਂਕਿ ਤੂੰ ਆਤਮਾ ਹੈ, ਆਤਮਾ ਕਦੀ ਮਰਦੀ ਨੀ। ਨੈਨਮ ਸ਼ਿਨੰਤੀ ਸ਼ਸਤਰਾਣੀ ਨੈਨਮ ਦਹਿਤੀ ਪਾਵਕਾ, ਨਾ ਚੈਨਮ ਕਰੇ ਦਿਨ ਤੇ ਆਪੋ ਨਾ ਸ਼ੋਸ਼ਤੀ ਮਾਰਤਾ। ਹਜ਼ਾਰਾਂ ਸ਼ਸਤਰ ਨਹੀਂ ਕੱਟ ਸਕਦੇ, ਅੱਗ ਨਹੀਂ ਸਾੜ ਸਕਦੀ, ਪਾਣੀ ਨਹੀਂ ਰੋਕ ਸਕਦਾ, ਹਵਾ ਨਹੀਂ ਸੁਕਾ ਸਕਦੀ। ਉਹ ਆਤਮ ਸਰੂਪ ਹੈ, ਅੱਗ ਸਾੜ ਨਹੀਂ ਸਕਦੀ। ਕੁਛ ਨੀ ਜਾਣਾ ਮੇਰਾ, ਸਰੀਰ ਦਾ ਹੀ ਹੈ, ਇਹਨੂੰ ਦੇਖੇ ਲਾ ਲਈ। ਹਾਂਜੀ ਦਾਨ ਦੇਤ ਨਾ ਮਾਨ ਕਰੋ। ਆਹ ਕਹਿੰਦੇ ਦਾਨ ਦਿੰਦਿਆਂ ਮਾਣ ਨਹੀਂ ਕਰਨਾ ਚਾਹੀਦਾ। ਬਸ ਦੈ ਅਸ ਦੈ ਜਗ ਮੈਂ ਜਸ ਲੀਜੈ, ਆਪਣਾ ਸਭ ਕੁਛ ਧਰਤੀ ਵੀ ਦੇ ਦਿਓ, ਆਪਣਾ ਰਾਜ ਭਾਗ ਵੀ ਦੇ ਦਿਓ, ਆਪਣਾ ਸਰੀਰ ਵੀ ਦੇ ਦਿਓ, ਤੇ ਸੰਸਾਰ ਵਿੱਚ ਜਸ ਹੁੰਦਾ ਹੈ। ਸਵਈਆ ਬਾਹਮਣ ਵੇਖ ਕੇ ਸਿਆਮ ਜੋ ਚਾਹਤ, ਬਾਹਮਣ ਦੇ ਭੇਸ ਵਿੱਚ ਕ੍ਰਿਸ਼ਨ ਜੀ ਮੰਗਤੇ ਬਣੇ ਖੜੇ ਨੇ ਖੜਗ ਸਿੰਘ ਦੇ ਸਾਹਮਣੇ। ਸ੍ਰੀ ਹਰ ਕੋ ਤੇ ਉਪਤ ਦੀਨੋ, ਤੇ ਰਾਜੇ ਖੜਗ ਸਿੰਘ ਨੇ ਆਪਣਾ ਉਹ ਤਵੀਤ ਕ੍ਰਿਸ਼ਨ ਨੂੰ ਦੇ ਦਿੱਤਾ। ਜੋ ਚਤੁਰਾਨਨ ਕੇ ਚਿਤ ਮੈਂ, ਜੋ ਬ੍ਰਹਮਾ ਨੇ ਮੰਗਿਆ ਸੀ ਮੁਕਟ, ਕਬ ਰਾਮ ਕਹੇ ਸੋ ਵਹੇ ਨਿਰਪਕੀਨੋ, ਉਹ ਵੀ ਰਾਜ ਬ੍ਰਹਮੇ ਨੂੰ ਦੇ ਦਿੱਤਾ ਉਤਾਰ ਕੇ। ਜੋ ਵਹਿ ਮੰਗਤ ਸੋ ਦਿਓ, ਜੋ ਮੰਗਦੇ ਦੋਵਾਂ ਨੂੰ ਦੇ ਦਿੱਤਾ। ਤਪ ਦੇਤ ਸਮੇ ਰਸ ਮੈਂ ਮਨ ਪੀਨੋ, ਜਦੋਂ ਦੇ ਰਿਹਾ ਸੀ ਨਾ ਉਸ ਵੇਲੇ ਉਹਨੂੰ ਬੜਾ ਆਨੰਦ ਆ ਰਿਹਾ ਸੀ। ਦਾਤੇ ਨੂੰ ਦਾਨ ਦਿੰਦਿਆਂ ਸਰੂਰ ਆਉਂਦਾ, ਉਹ ਸਰੂਰ ਖੜਗ ਸਿੰਘ ਦੀਆਂ ਅੱਖਾਂ ਚ ਦੇਖਣ ਚ ਮਿਲ ਰਿਹਾ ਸੀ। ਹਾਂਜੀ ਦਾਨ ਕਿਰਪਾਨ ਦੋਹੋਂ ਵਿਦ ਕੇ, ਕਹਿੰਦੇ ਦੋਵੇਂ ਤਰੀਕਿਆਂ ਨਾਲ, ਦਾਨ ਵੀਰ ਵੀ ਤੇ ਕਿਰਪਾਨ ਵੀਰ ਵੀ। ਦਾਨ ਵੀ ਦਿੱਤਾ, ਉਹਦੇ ਵਿੱਚ ਵੀ ਉਹਨੂੰ ਦਾਨੀ ਹੋਣ ਕਰਕੇ ਵੀ ਛੱਤਰੀ ਧਰਮ ਨਿਭਾਇਆ, ਤੇ ਦੂਜਾ ਕਿਰਪਾਨ ਮਹਾਰਾਜ ਦੇ ਬਚਨ ਨੇ ਦੇਗ ਤੇਗ ਜਗ ਮੈਂ ਦੂਰ ਚਲਾ,
ਤੇਗ ਜੰਗ ਦੇ ਮੈਦਾਨ ਵਿੱਚ ਖੜਕਦੀ ਹੈ, ਦੇਗ ਗੁਰੂ ਕੇ ਖਾਲਸੇ ਦੇ ਦਾਨ ਦਾ ਲੰਗਰ ਦਾ ਪ੍ਰਤੀਕ, ਇਹ ਦੇਗ ਚੱਲ ਰਹੀ ਹੈ। ਹਰ ਇੱਕ ਪ੍ਰਾਣੀ ਮਾਤਰ ਨੂੰ ਪ੍ਰਸ਼ਾਦਾ ਛਕਾਉਣਾ, ਇਹ ਵੀ ਛਤਰੀ ਧਰਮ ਖਾਲਸੇ ਦਾ ਹੀ ਹੈ, ਹਰ ਕੋਈ ਥੋੜਾ ਲੰਗਰ ਲਾ ਲਏਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਦਾਨ ਕਿਰਪਾਨ ਦੋਹੂ ਵਿਦਕ ਹੈ, ਦੋਵਾਂ ਵਿਧੀਆਂ ਨਾਲ ਦਾਨ ਵੀ ਕੀਤਾ ਤੇ ਕਿਰਪਾਨ ਵੀ ਵਾਹੀ ਸੂਰਮੇ ਨੇ। ਹਾਂਜੀ, ਇਹੋ ਲੋਕ ਮੈਂ ਅਤ ਹੀ ਜਸ ਲੀਨੋ, ਅਤ ਹੀ ਜਸ ਪ੍ਰਾਪਤ ਕਰ ਲਿਆ। ਸੋ ਸਾਧ ਸੰਗਤ ਜੀ, ਇਹ ਹੁਣ ਕਥਾ ਬੜੀ ਲੰਮੀ ਹੈ, ਜੇ ਲਗਭਗ 3 ਘੰਟੇ ਹੋਰ ਕਥਾ ਹੋਵੇ, 3.5 ਘੰਟੇ ਤਾਂ ਇਹ ਭੋਗ ਪੈਂਦਾ। ਸੋ 1560 ਅੰਕ ਛੰਦ ਤੱਕ ਇਹ ਕਥਾ ਹੋ ਸਕੀ ਹੈ, ਤੇ 1722 ਜਾਂ 17 ਇਸ ਤਰ੍ਹਾਂ ਛੰਦ ਹਨ ਅੱਗੇ, ਜਿੱਥੇ ਖੜਕ ਸਿੰਘ ਜੀ ਦੇ ਯੁੱਧ ਦੀ ਸਮਾਪਤੀ ਹੁੰਦੀ, ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ। ਸੋ ਉਹ ਕਥਾ ਕਦੀ ਫਿਰ ਗੁਰੂ ਸਾਹਿਬ ਕਿਰਪਾ ਕਰਨਗੇ, ਛਾਉਣੀ ਵਾਲੇ ਮਹਾਂਪੁਰਸ਼ ਤੇ ਬਾਬਾ ਜੀ ਹੁਕਮ ਲਾਣਗੇ, ਤਾਂ ਉਸ ਵੇਲੇ 1717 ਛੰਦ ਤੇ ਸਮਾਪਤੀ ਹੁੰਦੀ ਹੈ, ਗੁਰੂ ਕਿਰਪਾ ਕਰੇ ਜਾਂ ਹੋਰ ਕੋਈ ਵਿਧੀ ਬਣੇਗੀ ਜਿਵੇਂ। ਸੋ ਕਿਉਂਕਿ ਜਿੱਥੇ ਸਰੋਤਾ ਅਧਿਕਾਰੀ ਹੋਵੇ ਉੱਥੇ ਹੀ ਮਹਾਰਾਜ ਜੀ ਬਾਣੀ ਚ ਬਚਨ ਹੈ ਨਾ ਕਿ ਕਬੀਰ ਰਾਮ ਰਤਨ ਮੁਖ ਪੋਥਰੀ ਪਾਰ ਖਾ ਕੇ ਖੋਲ, ਹਰ ਇੱਕ ਜਗ੍ਹਾ ਤੇ ਇਹ ਕਥਾ ਦੇ ਸਰੋਤੇ ਨਹੀਂ ਮਿਲਦੇ। ਇਹ ਯੋਧਿਆਂ ਦੀ ਵੀਰ ਰਸ ਦੀ ਕਥਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਵੀ ਦਸਮ ਪਾਤਸ਼ਾਹ ਦੀ ਬਾਣੀ ਸੂਰਮਿਆਂ ਯੋਧਿਆਂ ਦੇ ਪੜ੍ਹਨ ਵਾਲੀ ਹੈ, ਹਰ ਇੱਕ ਬੰਦੇ ਨੂੰ ਨਹੀਂ ਦੱਸ ਆਉਂਦਾ, ਹਰ ਇੱਕ ਨੂੰ ਨਹੀਂ ਸਮਝ ਆਉਂਦੀ, ਤੇ ਕੁਝ ਪ੍ਰਚਾਰ ਹੀ ਇਹੋ ਜਿਹਾ ਕੀਤਾ ਹੋਇਆ ਵੀ ਉਹ ਗੱਲਾਂ ਹੀ ਹੋਰ ਪਾਸੇ ਲੈ ਕੇ ਤੁਰੇ, ਸਾਡੇ ਭਰਾ ਮਹਾਰਾਜ ਸਾਹਿਬ ਦੀ ਬਾਣੀ ਆਰੋਪ ਹੀ ਕਰਨਾ ਚਾਹੁੰਦੇ। ਗੁਰੂ ਕਿਰਪਾ ਕਰੇ, ਇਹ ਬਾਣੀ ਆਪ ਜੀ ਨੇ ਸੁਣੀ ਹੈ, ਸੱਚੇ ਪਾਤਸ਼ਾਹ ਨੇ ਪ੍ਰੇਰਣਾ ਦਿੱਤੀ ਹੈ, ਪੂਰੀ ਗੁਰੂ ਕੀ ਬਾਣੀ ਨੂੰ ਅਸੀਂ ਵੀ ਨਹੀਂ ਸਮਝ ਸਕਦੇ। ਜਿੱਥੇ ਗੁਰੂ ਸਾਹਿਬ ਦੀ ਅਵਸਥਾ ਹੈ, ਜਿੱਥੇ ਉਹ ਸੱਚੇ ਪਾਤਸ਼ਾਹ ਦੀ ਉਡਾਰੀ ਹੈ, ਸਾਡੀ ਕਿੱਥੇ ਹੋ ਸਕਦੀ ਹੈ। ਹਾਂ, ਉਹਨਾਂ ਦੀ ਕਿਰਪਾ ਨਾਲ ਕੁਝ ਬਚਨ ਸਾਂਝੇ ਕੀਤੇ ਜਾ ਸਕਦੇ, ਜਿਵੇਂ ਭਾਈ ਸੰਤੋਸ਼ ਜੀ ਨੇ ਲਿਖਿਆ ਨਾ, ਕਹਿੰਦੇ ਕੀੜੀ ਮਿਸ਼ਰੀ ਦੇ ਪਹਾੜ ਤੇ ਚੜ੍ਹ ਜੇ, ਉਹ ਮਿਸ਼ਰੀ ਦੇ ਪਹਾੜ ਦਾ ਅੰਤ ਨਹੀਂ ਪਾ ਸਕਦੀ, ਆਪਣੇ ਢਿੱਡ ਭਰਨ ਜੋਗਾ ਮਿੱਠਾ ਖਾ ਸਕਦੀ। ਅਸੀਂ ਜੇ ਆਪਣੇ ਕਲਿਆਣ ਲਈ ਗੁਰੂ ਕੀ ਬਾਣੀ ਪੜ੍ਹਨੀ ਹੈ, ਗੁਰਬਾਣੀ ਦਾ ਅੰਤ ਕੋਈ ਨਹੀਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਖੇਲੀਆਂ ਪੰਕਤੀਆਂ ਗਿਆਨੀ ਜੀ ਬਹੁਤ ਹੀ ਪ੍ਰੇਮ ਨਾਲ ਪਾਠ ਕੀਤਾ, ਸਤਿਕਾਰ ਜੋ ਗਿਆਨੀ ਭੁਪਿੰਦਰ ਸਿੰਘ ਜੀ ਨੇ, ਬਹੁਤ ਪਿਆਰ ਵਾਲੀ ਰੂਹ ਹਨ ਗਿਆਨੀ ਜੀ ਸੁਖਦਰਸ਼ਨ ਸਿੰਘ ਜੀ ਇੱਥੇ, ਬਾਬਾ ਗੁਰਦਰਸ਼ਨ ਸਿੰਘ ਜੀ ਅਤੇ ਵੱਡੇ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ, ਮਹਾਂਪੁਰਸ਼ ਜਿਨ੍ਹਾਂ ਨੇ ਇਹ ਸਾਰਾ ਸੰਗਤਾਂ ਨੂੰ ਇੱਥੇ ਜੋੜਿਆ, ਗਿਆਨੀ ਜੀ ਸਾਰੇ ਦਲ ਪੰਥ, ਬਾਬਾ ਵਿਧੀ ਚੰਦ ਸਾਹਿਬ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਪਾਤਰ, ਇੱਥੋਂ ਦੇ ਨੌਜਵਾਨ ਸਿੰਘ ਸਾਰੇ ਬੜੇ ਪ੍ਰੇਮ ਨਾਲ ਸੇਵਾ ਕਰ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਭਾਈ ਗੁਰੂ ਪ੍ਰਤਾਪ ਸਿੰਘ ਜੀ, ਭਾਈ ਗੁਰਜੰਤ ਸਿੰਘ ਜੀ, ਸਾਰੀਆਂ ਸੰਗਤਾਂ ਦਾਸ, ਸਾਰਿਆਂ ਦੇ ਨਾਂ ਨਹੀਂ ਜਾਣਦਾ, ਕਈ ਵਾਰੀ ਮੁੱਖ ਤੇ ਨਹੀਂ ਆਉਂਦੇ, ਸਾਰੇ ਹੀ ਵਧਾਈ ਦੇ ਪਾਤਰ ਹੋ। ਸੱਚੇ ਪਾਤਸ਼ਾਹ ਆਪ ਜੀ ਨੂੰ ਕਿਰਪਾ ਕਰਨ, ਆਪਣੀ ਬਾਣੀ ਨਾਲ, ਆਪਣੇ ਬਾਣੀ ਨਾਲ ਜੋੜ ਕੇ ਖਾਲਸੇ ਪੰਥ ਦੀ ਹਰ ਮੈਦਾਨ ਹਰ ਦੀਵਾਨ ਚੜ੍ਹਦੀ ਕਲਾ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ। ਹਾਂਜੀ, ਜੋ ਵਹ ਮੰਗਤ ਸੋ ਦਿਓ, ਤਬ ਦੇਤ ਸਮੈ ਰਸ ਮੈ ਮਨ ਪੀਨੋ, ਦਾਨ ਕਿਰਪਾਨ ਦੋਹੂ ਬਿਦ ਕੈ, ਤੇਹੂ ਲੋਕਨ ਮੈਂ ਅਤ ਹੀ ਜਸ ਲੀਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।